یہ تھے ذاکر سید علی نقی کم، جو کہ اپنے مخصوص انداز میں خاتون قیامت کو پرسہ پیش کر رہے تھے۔ اس سے پہلے کہ اپنے واجب الاحترام کو ضرب ممبر ہونے کی دعوت دوں، یہ ایک اعلان سماعت فرما لیں جی۔ 14 ذی الحج کو اسی امام بارگاہ نوروال میں بسلسلہ شہادت امیر مسلم اور طفلان مسلم مجلس پاک کا انعقاد ہوگا، جس میں ذاکر ملک امجد مرید پدھراڑ، جو کہ ریسنٹلی فوت ہو چکے ہیں، مالک ان کے درجات بلند فرمائے، اس مجلس میں انہوں نے خطاب فرمانا تھا لیکن وہ جہانی فانی سے چلے گئے ہیں، مالک ان کے درجات بلند فرمائے۔ ان کے بعد ذاکر حسن ساجد رکن، ذاکر سجاد حیدر میلسی، ذاکر نجف آباد بوسال، ذاکر مولانا سید اکسیر عباس شاہ، ذاکر مظہر عباس، ذاکر علی رضا، ذاکر حسن عسکری، ذاکر وسیم عباس اور ملک نصیر غدیری، یہ خطاب فرمائیں گے 14 ذی الحج کو اسی امام بارگاہ نوروال میں۔ ایک روزہ میں اس سے عزا ہوگی، تمام سادات و مومنین سے اس مجلس سے عزا میں بھرپور شرکت کی صدا ہے۔ صلوات سارے مل کے بلند آواز نہ پڑھو، صلوات پڑھنا عظیم عبادت ہے، مل کے بلند آواز نہ سنو۔ جبریل جس کے در کا بھکاری بنا رہا، بہت مہربانی، جبریل جس کے در کا بھکاری بنا رہا، قرآن جس حسین کا کاری بنا رہا، جبریل جس کے در کا بھکاری بنا رہا، قرآن جس حسین کا کاری بنا رہا، سدرہ پہ جس نبی کی تھی جوتی وہ فرش پر زہرا کے لاڈلے کی سواری بنا رہا۔ جنید علی امام، ہاتھ بلند کر کے، حیدری، بہت مہربانی، بہت شکریہ۔ بادشاہ حسین آپ کو عزتوں کے ساتھ آباد و شاد رکھے۔ اب میں دعوت خطاب دلوں، میرے انتہائی واجب الاحترام ذکر مولا مظلوم کربلا کا ایک معتبر نام، استاد و ذاکرین، بحر المصائب، عزت دار سیدزادہ، پیر و مرشد بابا سید مظہر علی شیرازی سے کہ وہ زیب ممبر ہوں۔ ان کے بعد ذاکر منیر حسین کھوکر ممبر پہ تشریف لے آئیں گے۔ بر محمد و آل محمد بلند کر صلوات۔ بسم اللہ الرحمن الرحیم، اللہم کن ولیک الحجت بن الحسن صلواتک علیہ وعلیٰ آبائہ فی حاضر سات و فی کل سات من سات لیل و نہار، ولیجن و حافظن و قاو ایدن و ناصرن و دلیلن و عینن، حتی تشکنہو ارزکتون و تمتعہو فیہا طویلا۔ رب اشرح لی صدری و یسر لی امری و حل عقدہ من لسانی یفقہوا قولی۔ العلی هو العلی، اللہم صلی علی محمد و آل محمد و عجل فرج آل محمد۔ رحمان رحیم، کرم اللہ بانیان مجلس دی صف ماتم شایع پڑھن دربار اچ قبول تے منظور فرما، بانیان مجلس دی عزت اچ رزق اچ توفیقات اچ اضافہ فرما، اے ذکر پاک نو سرکار دے ظہور تک انہاں دیاں نسلاں اچ قائم دائم فرما، جس مرحوم دے درجات دی بلندی دی خاطر صف ماتم دے تمام کیتے گئے درجات بلند فرما، لواحقین نو شب جمیل عطا فرما، جتنے علماء کرام، مذاکرین، نظام، خطبہ، شہرا، وائزین، عزاداران کریم کربلا، شہدائے امامیہ، تواڈے میرے مرحومین بانیان دے مرحومین دنیا فانی چھوڑ گئے درجات بلند فرما۔ مالک جتنے مریضن حاضر یا غیر حاضر، جمیع مریضن صحت کلی عطا فرما۔ حاجی ناصر باسنوت کی، مولانا سید مختار حسین شرازی، ذاکر ساجد حسین ساجد،
سید تاجدار حیدر مری ذہن مالک صحت کلی عطا فرما، چودھری شوکت علی خان، چودھری ذوالفقار علی جٹ مری ذہن مالک صحت کلی عطا فرما، ਹੋਰ ਵੀ ਜਿੰਨਾ ਮਰੀਜ਼ ਆ ਮੇਰੇ ਜ਼ਿੰਮੇ ਦਵਾਈ ਲਾਈਆਂ, ਮਾਲਕ ਸਿਹਤ ਕੁੱਲੀ ਅਤਾ ਫਰਮਾ। ਅਮਾ ਬਾਦ ਬਿਸਮਿਲ੍ਲਾ ਰਹਿਮਾਨ ਰਹੀਮ ਯਾਉ ਮਨਦੁ ਕੁੱਲਾ ਉਨਾਸਿਮ ਬੇ ਇਮਾਮ ਹਿਮ ਬਾਵਾਜ਼ ਬਲੰਦ ਸਲਾਵਾਤ। ਜਿਤਨੇ ਬੈਠੇ ਹੋ ਆਲੇ ਮੁਹੰਮਦ ਦੇ ਘਰਾਨੇ ਲੈ ਕੇ ਸਲਵਾਤ ਸਮਝ ਕੇ ਸਲਵਾਤ ਪੜ੍ਹੋ ਜੀ। ਅੱਲਾਹੁਮਾ ਸੱਲਿ ਅਲਾ ਮੁਹੰਮਦ ਵਾਲ ਮੁਹੰਮਦ ਵਾਜਿਲ ਫਰਜਾ ਅਲ ਮੁਹੰਮਦ। ਅੱਲਾ ਦੀ ਕਲਾਮ ਨੂੰ ਆਇਤ ਆਖਦੇ ਨੇ, ਨਬੀ ਦੀ ਕਲਾਮ ਨੂੰ ਹਦੀਸ ਆਖਦੇ ਨੇ, ਇਮਾਮ ਦੀ ਕਲਾਮ ਨੂੰ ਕੌਲ ਜਾਂ ਫਰਮਾਨ ਆਖਦੇ। ਅਗਰ ਕੋਈ ਸਾਹਿਬ ਮਿੰਬਰ ਜ਼ਾਕਰ ਖਤੀਬ ਅਲਾਮਾ ਫਾਹਮਾ ਮੁਫਤੀ ਕਾਰੀ ਕੋਈ ਵੀ ਮਿੰਬਰ ਤੋਂ ਐਲਾਨ ਕਰੇ ਜੋ ਮੈਂ ਤੁਹਾਡੇ ਸਾਹਮਣੇ ਆਇਤ ਤਲਾਵਤ ਕੀਤੀ ਹੈ ਤਾਂ ਸਮਝੋ ਰਹਿਮਾਨ ਦੀ ਗੱਲ ਕਰਨਾ ਚਾਹੁੰਦੇ। ਅਗਰ ਕੋਈ ਸਾਹਿਬ ਮਿੰਬਰ ਐਲਾਨ ਕਰੇ ਜੋ ਮੈਂ ਤੁਹਾਡੇ ਸਾਹਮਣੇ ਹਦੀਸ ਦੀ ਤਲਾਵਤ ਕੀਤੀ ਹੈ ਤਾਂ ਸਮਝੋ ਜਿਸ ਨਬੀ ਦਾ ਅਸਾਂ ਕਲਮਾ ਪੜ੍ਹਦੇ ਹਾਂ ਉਸ ਨਬੀ ਦੀ ਗੱਲ ਕਰਨਾ ਚਾਹੁੰਦੇ। ਅਗਰ ਕੋਈ ਸਾਹਿਬ ਮਿੰਬਰ ਮਿੰਬਰ ਤੋਂ ਐਲਾਨ ਕਰੇ ਜੋ ਮੈਂ ਤੁਹਾਡੇ ਸਾਹਮਣੇ ਕੌਲ ਜਾਂ ਫਰਮਾਨ ਪੇਸ਼ ਕੀਤਾ ਹੈ ਤਾਂ ਸਮਝੋ ਜਿੰਨਾ ਬਾਰਾਂ ਦੀ ਅਸਾਂ ਇਮਾਮਤ ਦੇ ਕਹਿਲ ਹਾਂ ਉਨਾ ਬਾਰਾਂ ਚੋਂ ਕਿਸਾ ਇੱਕ ਇਮਾਮ ਦੀ ਗੱਲ ਕਰਨਾ ਚਾਹੁੰਦਾ। ਮੈਂ ਤੁਹਾਡੇ ਸਾਹਮਣੇ ਕੌਲ ਫਰਮਾਨ ਹਦੀਸ ਦੀ ਤਲਾਵਤ ਨਹੀਂ ਕੀਤੀ, ਕੁਰਾਨ ਦੀ ਆਇਤ ਤਲਾਵਤ ਕੀਤੀ। ਕੁੱਲੋ ਨਫਸਿਨ ਜ਼ਾਇਕਤੁਲ ਮੌਤ, ਹਰ ਨਫਸ ਨੇ ਮੌਤ ਦਾ ਜ਼ਾਇਕਾ ਚੱਖਣਾ ਹੈ। ਕੋਈ ਅਮੀਰ ਹੈ ਤਾਂ ਮੌਤ ਤੋਂ ਛੁਟਕਾਰਾ ਨਹੀਂ, ਕੋਈ ਗਰੀਬ ਹੈ ਤਾਂ ਮੌਤ ਤੋਂ ਛੁਟਕਾਰਾ ਨਹੀਂ। ਸ਼ੀਆ ਸੁੰਨੀ ਦੇ ਬੰਦੀ ਵਾਲੇ ਹਦੀਸ ਦੀ ਬਾਤ ਨਹੀਂ, ਮੁਸਲਮ ਗੈਰ ਮੁਸਲਮ ਦੀ ਬਾਤ ਨਹੀਂ, ਕਾਲੇ ਗੋਰੇ ਦੀ ਬਾਤ ਨਹੀਂ, ਅਰਬੀ ਅਜਮੀ ਦੀ ਬਾਤ ਨਹੀਂ, ਪਾਕਿਸਤਾਨੀ ਈਰਾਨੀ ਦੀ ਬਾਤ ਨਹੀਂ, ਮੱਕੀ ਮਦਨੀ ਦੀ ਬਾਤ ਨਹੀਂ, ਸਹੁਰੇ ਸਾਲੇ ਦੀ ਬਾਤ ਨਹੀਂ। ਜਿਹੜਾ ਜੰਮੇ ਉਸ ਇੱਕ ਨਾ ਇੱਕ ਦਿਨ ਮਰਨਾ ਜ਼ਰੂਰ ਹੈ। ਮੌਤ ਤੋਂ ਕਤਨ ਕਿਸੇ ਬੰਦੇ ਨੂੰ ਕੋਈ ਛੁਟਕਾਰਾ ਚਾਚਾ ਜੀ ਹੈ ਹੀ ਨਹੀਂ। ਜਬ ਅੰਬੀਆ ਮੁਰਸਲ ਨਾ ਰਹੇ ਤਾਂ ਕੌਣ ਰਹੇਗਾ। ਜਦੋਂ ਉਹਨਾਂ ਹਸਤੀਆਂ ਵੀ ਜ਼ਹਿਰਾਂ ਨੇ ਦੁਨੀਆਂ ਤੋਂ ਬੁਰਕਾ ਵਟਾਵਣਾ ਪਿਆ ਜਿਨ੍ਹਾਂ ਦੀ ਵਜ੍ਹਾ ਤੋਂ ਅੱਲਾ ਕਾਇਨਾਤ ਦਾ ਰਹਿਣ ਜਹਾਨ ਖਲ ਕੀਤੀ ਹੈ, ਤੁਹਾਡੀ ਸਾਡੀ ਤਾਂ ਹੈਸੀਅਤ ਹੀ ਕੋਈ ਨਹੀਂ। ਇੱਕ ਨਾ ਇੱਕ ਦਿਨ ਜੀ ਜਾਣਾ ਜ਼ਰੂਰ ਹੈ। ਆਉਣ ਦੀ ਮਾਲਕ ਨੇ ਇੱਕ ਤਰਤੀਬ ਰੱਖੀ ਹੈ, ਵਾਪਸ ਬੁਲਾਉਣ ਦੀ ਕੋਈ ਤਰਤੀਬ ਨਹੀਂ। ਆਉਣ ਦੀ ਤਰਤੀਬ ਹੈ ਜੋ ਪਹਿਲੇ ਦਾਦਾ ਆਇਆ, ਫਿਰ ਬਾਪ ਆਇਆ, ਫਿਰ ਬੇਟਾ ਆਇਆ, ਫਿਰ ਬੇਟੇ ਦਾ ਬੇਟਾ ਆਇਆ, ਮਗਰ ਵਾਪਸ ਜਾਣ ਦੀ ਕਤਨ ਕੋਈ ਤਰਤੀਬ ਨਹੀਂ। ਦਾਦਾ ਮੌਜੂਦ ਹੈ ਤਾਂ ਪੋਤਰਾ ਚਲਾ ਗਿਆ, ਬਾਪ ਮੌਜੂਦ ਹੈ ਤਾਂ ਬੇਟਾ ਚਲਾ ਗਿਆ। ਜਿਸ ਤਰ੍ਹਾਂ ਦੁਨੀਆ 'ਤੇ ਆਉਣ ਦੀ ਤਰਤੀਬ ਹੈ, ਵਾਪਸ ਜਾਣ ਦੀ ਤਰਤੀਬ ਨਹੀਂ। ਇੰਜ ਹੀ ਸਦਾ ਤੋਂ ਮੁਮਨੀਨ ਸ਼ੀਆ ਸੁਨੀ ਹਜ਼ਰਾਤ, ਦੁਨੀਆ 'ਤੇ ਆਉਣਾ ਵੀ ਬੰਦੇ ਦੇ ਇਖਤਿਆਰ 'ਚ ਨਹੀਂ, ਦੁਨੀਆ ਤੋਂ ਵਾਪਸ ਜਾਣਾ ਵੀ ਬੰਦੇ ਦੇ ਇਖਤਿਆਰ 'ਚ, ਆਉਣਾ ਵੀ ਮਾਲਕ ਦੀ ਮਰਜ਼ੀ ਨਾਲ ਤੋਂ ਜਾਣਾ ਵੀ ਮਾਲਕ ਦੀ ਮਰਜ਼ੀ ਨਾਲ। ਜਿਸ ਵੇਲੇ ਆਉਣ ਔਰ ਜਾਣ ਮਾਲਕ ਦੀ ਮਰਜ਼ੀ ਨਾਲ ਹੈ, ਆਉਣ ਔਰ ਜਾਣ ਦੇ ਦਰਮਿਆਨ ਇਨਸਾਨ ਦੀ ਜ਼ਿੰਦਗੀ ਹੈ, ਫਿਰ ਇਹ ਵੀ ਇਹ ਨਹੀਂ ਗੁਜ਼ਾਰ ਜਿਵੇਂ ਮਾਲਕ ਚਾਹੁੰਦਾ। ਸਲਾਮਤ ਰਹੋ ਜੀ, ਮਾਲਕ ਇੱਜ਼ਤ ਆ ਕਰੇ। ਕਿਉਂਕਿ ਇੱਕ ਮਰਹੂਮ ਦੇ ਦਰਜਾਤ ਦੀ ਬੁਲੰਦੀ ਦੀ ਖਾਤਰ ਸਫ਼ੇ ਮਾਤਮ ਦੇ ਤਮਾਮ ਕੀਤਾ ਗਿਆ, ਉਸ ਮੁਨਾਸਬਤ ਨਾਲ ਮੈਂ ਕੁਰਾਨ ਦੀ ਮਸ਼ਹੂਰੋ ਮਾਰੂਫ ਆਏ ਮਜੀਦਾਂ ਤਲਾਵਤ ਕਰਨ ਦੀ ਸ਼ਰਫ ਹਾਸਲ ਕੀਤਾ ਹੈ। ਇਹ ਜ਼ਿੰਦਗੀ ਇਹਨੂੰ ਗੁਜ਼ਾਰਨੀ ਚਾਹੀਦੀ ਹੈ ਜਿਵੇਂ ਮਾਲਕ ਚਾਹੁੰਦਾ। ਸਦਾ ਤੋਂ ਮੋਹਨ ਤੁਹਾਡੇ ਮੇਰੇ ਅਮੀਰ ਇਮਾਮ ਨੂੰ ਕਿਸੇ ਪੁੱਛਿਆ, ਸ਼ੀਆਂ ਦੇ ਪਹਿਲੇ ਇਮਾਮ ਮਲਿਕ ਸਾਹਿਬ ਅਤੇ ਸੁਨੀਆਂ ਜੇ ਤਾਂ ਉੱਥੇ ਯਾਰ ਨੂੰ ਕਿਸੇ ਸਵਾਲ ਕੀਤਾ, ਯਾ ਅਮੀਰ ਅਲ ਮੋਮਨੀਨ, ਜਿਸ ਵੇਲੇ ਨਮਾਜ਼ੀ ਨਮਾਜ਼ ਪੜ੍ਹਦਾ ਹੈ ਤਾਂ ਹਰ ਨਮਾਜ਼ੀ ਦੀ ਹਰ ਰਕਤ ਦਾ ਕਿਆਮ ਇੱਕ ਹੈ, ਰਕੂ ਇੱਕ ਹੈ, ਅਤੇ ਸਜਦੇ ਦੋ ਕਿਉਂ ਹੈ? ਤਵਜੋ ਕਰਿਓ, ਜਿਹਨੇ ਅਮੀਰ ਅਲ ਮੋਮਨੀਨ 'ਤੇ ਸਵਾਲ ਕਰਨ ਵਾਲੇ ਸਵਾਲ ਕੀਤਾ ਵਾ ਹਰ ਰਕਤ ਦਾ ਕਿਆਮ ਇੱਕ, ਰਕੂ ਇੱਕ, ਤੋ ਸਜਦੇ ਦੋ ਕਿਉਂ ਹੈ? ਅਮੀਰ ਅਲ ਮੋਮਨੀਨ ਨੇ ਕੁਰਾਨ ਦੀ ਆਇਤ ਤਲਾਵਤ ਕਰਕੇ ਫਰਮਾਇਆ, ਜੋ ਇਸ ਆਇਤ ਦਾ ਤਰਜਮਾ ਮੈਂ ਗੁਜ਼ਾਰਿਸ਼ ਕਰਦਾ, ਜੋ ਮੇਰੇ ਇਮਾਮ ਨੇ ਫਰਮਾਇਆ, ਜਿਸ ਵੇਲੇ ਨਮਾਜ਼ੀ ਦਾ ਸਰ ਸਜਦੇ 'ਚ ਵਹਿੰਦਾ ਹੈ
ਉਸ ਵੇਲੇ ਕੁਰਾਨ ਵਿੱਚ ਅੱਲਾ ਇਸ ਆਇਤ ਦੇ ਜ਼ਰੀਏ ਇਰਸ਼ਾਦ ਫਰਮਾਇਆ ਜੋ ਮੈਂ ਤੈਨੂੰ ਇਸ ਮੱਟੀ 'ਚੋਂ ਖਲਕ ਫਰਮਾਇਆ। ਉਸ ਆ ਕੇ ਜੀ ਪਹਿਲਾ ਸਜਦਾ ਅਤੇ ਉਸਦੀ ਇਬਤਦਾ ਯਾਦ ਕਰਾ ਰਹੇ ਅਤੇ ਦੂਜਾ ਸਜਦਾ ਮੇਰੇ ਇਮਾਮ ਨੇ ਫਿਰ ਕੁਰਾਨ ਦੀ ਆਇਤ ਤਲਾਵਤ ਕੀਤੀ ਤਾਂ ਫਰਮਾਇਆ ਜਿਸ ਵੇਲੇ ਨਮਾਜ਼ੀ ਦੂਜੇ ਸਜਦੇ ਸਰ ਰੱਖਦਾ ਉਸ ਵੇਲੇ ਫਿਰ ਆਇਤ ਤਲਾਵਤ ਕਰਕੇ ਅਮੀਰ ਅਲ ਮੁਹਮਿਨੀਨ ਫਰਮਾਉਂਦੇ ਨੇ ਅੱਲਾ ਇਸ ਆਇਤ 'ਤੇ ਚਾਖ ਰਿਹਾ ਜੋ ਫਿਰ ਤੂੰ ਪਲਟ ਕੇ ਇਸ ਮਿੱਟੀ 'ਚ ਹੀ ਆਵਣਾ ਹੈ। ਪਹਿਲਾ ਸਜਦਾ ਉਸਦੀ ਪੈਦਾਇਸ਼ 'ਤੇ ਦਲਾਲਤ ਕਰ ਰਹੇ ਪੀਰ ਰਿਜ਼ਵਾਨ ਸ਼ਾਹ, ਦੂਜਾ ਸਜਦਾ ਉਸਦੀ ਮੌਤ ਯਾਦ ਕਰਾ ਰਹੇ। ਪਤਾ ਨਹੀਂ ਕਿਤਨੇ ਸਾਰ ਹਲੇ ਸੋ, ਕਿਤਨੀਆਂ ਜ਼ਬਾਨਾਂ ਹਲਸਨ, ਕਿਤਨੇ ਬੰਦੇ ਕੁੜੀ ਕਿ ਮੇਰਾ ਚਿਹਰਾ ਵੇਖਸਨ, ਮਿੰਬਰ ਦੀ ਅਜ਼ਮਤ ਦੀ ਕਸਮ ਹੈ, ਬਾਬੁਲ ਹਵਾਈ ਦਾ ਝੂਲਾ ਮੇਰੇ ਸਾਹਮਣੇ, ਬਾਬੂ ਜੂ 14 ਦੀ ਕਚਹਿਰੀ 'ਚ ਖੜ੍ਹਾ ਇਸ ਲੰਮੇ ਤੂੰ 12ਵੇਂ ਦੇ ਜ਼ਹੂਰ ਤੱਕ ਮੈਂ ਆਪਣੇ ਜੁਮਲੇ ਦਾ ਜ਼ਾਮਿਨ ਹਾਂ। ਅਮੀਰ ਅਲ ਮੁਹਮਿਨੀਨ ਫਰਮਾਇਆ ਇਹ ਦੋ ਸਜਦਿਆਂ ਦੇ ਦਰਮਿਆਨ ਜਿਹੜਾ ਇਨਸਾਨ ਰੁਕਦਾ ਅਤੇ ਅਸਤਗਫਿਰੁੱਲਾਹ ਰੱਬੀ ਵਾ ਅਤੂਬੁ ਅਲੈਹ ਦੀ ਤਲਾਵਤ ਕਰਕੇ ਫਿਰ ਦੂਜੇ ਸਜਦੇ ਸਰ ਰੱਖਦਾ, ਅਮੀਰ ਅਲ ਮੁਹਮਿਨੀਨ ਪੇ ਫਰਮਾਉਂਦੇ ਨੇ ਦੋ ਸਜਦਿਆਂ ਦੇ ਦਰਮਿਆਨ ਇਨਸਾਨ ਦਾ ਥੋੜ੍ਹਾ ਜਿਹਾ ਰੁਕਣਾ, ਇਹ ਹੀ ਇਨਸਾਨ ਦੀ ਜ਼ਿੰਦਗੀ। ਬੋਲੇ ਕਰੋ, ਜ਼ਬਾਨਾਂ ਹਲਾਈਆਂ ਕਰੋ, ਮਾਲਕ ਨੂੰ ਇੱਜ਼ਤ ਅਤਾ ਕਰੇ ਜੀ। ਇਹ ਹੀ ਇਨਸਾਨ ਦੀ ਮੌਤ ਤੋਂ ਡਰਾਏ ਇਤਨਾ ਗਿਆ ਵਾ, ਜਿਹੜੇ ਵੇਲੇ ਮੌਤ ਦਾ ਮੌਜੂ ਸ਼ੁਰੂ ਕੀਤਾ ਵੰਜੇ ਉਸ ਵੇਲੇ ਬੰਦੇ ਹਾਂਜੀ ਡਰਨ ਲੱਗ ਪਏ। ਸਰਕਾਰ ਖਤਮੀ ਮਰਤਬਤ ਨੂੰ ਕਿਸੇ ਸਾਹਬੀ ਸਵਾਲ ਕੀਤਾ ਵੀ ਯਾ ਰਸੂਲ ਅੱਲਾ, ਮੈਨੂੰ ਮੌਤ ਤੋਂ ਬੜਾ ਖੌਫ ਆਉਂਦਾ, ਮੌਤ ਦਾ ਨਾਂ ਸੁਣਦਾ ਤਾਂ ਮੇਰਾ ਜਿਸਮ ਕੰਬਦਾ, ਮੇਰੇ ਜਿਸਮ 'ਚ ਲਰਜ਼ਾ ਪੈਦਾ ਹੁੰਦਾ। ਮੇਰੇ ਇਮਾਮ ਨੇ, ਇਮਾਮ ਉਲ ਅੰਬੀਆ ਨੇ, ਮੇਰੇ ਆਕਾਰ ਨੇ ਮੁਸਕਰਾ ਕੇ ਸਹਿਲ ਦੇ ਚਿਹਰਾ ਡੇਕ ਕੇ ਫਰਮਾਇਆ ਤੇਰੇ ਕੋਲ ਦੌਲਤ ਮੌਜੂਦ ਹੈ। ਉਸ ਆਖੇ ਜੀ ਦੌਲਤ ਮੇਰੇ ਕੋਲ ਇਤਨੀ ਹੈ, ਬਗਿਣੀ ਹੀ ਤੀਚੀ ਹੀ ਨਹੀਂ ਆਉਂਦੀ। ਮੇਰੇ ਆਕਾ ਫਰਮਾਇਆ ਉਸਨੂੰ ਅੱਲਾ ਦੇ ਰਾਹ 'ਤੇ ਖਰਚ ਕਰਨਾ ਸ਼ੁਰੂ ਕਰ, ਜਿਸ ਦਾ ਹਿੱਸਾ ਹੈ ਉਸਨੂੰ ਦੇ, ਯਤੀਮ ਦਾ ਹਿੱਸਾ ਹੈ ਅਤੇ ਯਤੀਮ ਨੂੰ ਦੇ, ਬੇਵਾ ਦਾ ਹਿੱਸਾ ਹੈ ਤੂੰ ਉਸਨੂੰ ਦੇ, ਹਾਂਜੀ ਮਸਜਿਦ ਦਾ ਹੱਕ ਹੈ ਅਤੇ ਉਸਨੂੰ ਦੇ, ਬਾਰਗਾਹ ਦਾ ਹੱਕ ਹੈ ਅਤੇ ਉਸਨੂੰ ਦੇ, ਦਰਸ ਦਾ ਹੱਕ ਹੈ ਅਤੇ ਉਸਨੂੰ ਦੇ। ਯਾਨੀ ਮੈਂ ਮਾਸੂਮ ਦੇ ਉਸ ਫਰਮਾਨ ਦੀ ਤਸ਼ਰੀਹ ਇਹਨਾਂ ਲਫਜ਼ਾਂ ਨਾਲ ਕਰਨਾ ਚਾਹੁੰਦਾ ਬਸ, ਜਿਸ ਦਾ ਜਿਹੜਾ ਹਿੱਸਾ ਹੈ ਉਸਨੂੰ ਦੇ। ਜਿਹੜੇ ਵੇਲੇ ਉਹ ਹਿੱਸਾ ਦੇਵਣ ਲੱਗ ਪਿਆ ਰਸੂਲ ਮੁਅੱਜ਼ਮ ਦੇ ਫਰਮਾਨ ਦੇ ਮੁਤਾਬਕ, ਤੋਂ ਕੁਝ ਦਿਨਾਂ ਦੇ ਬਾਅਦ ਫਿਰ ਹਜ਼ੂਰ ਦੀ ਕਚਹਿਰੀ 'ਚ ਆਇਆ, ਮੇਰੇ ਆਕਾ ਨੇ ਫਰਮਾਇਆ ਅੱਜ ਤੇਰੇ ਚਿਹਰੇ 'ਤੇ ਮੁਸਕਰਾਹਟ ਹੈ। ਉਹ ਸਵਾਲ ਕੀਤਾ ਯਾ ਉਸ ਦੇ ਬਾਰੇ 'ਚ ਮੈਂ ਤੇਰੇ 'ਤੇ ਸਵਾਲ ਕਰਦਾ, ਕੁਛ ਸਕੂਨ ਮਿਲਿਆ ਹੀ? ਨਬੀ ਦੇ ਕਦਮ ਚੁੰਮ ਕੇ ਆਦਾ, ਕਦੀ ਕੁਝ ਲੰਮੇ ਪਹਿਲੇ ਤੁਹਾਡੇ ਕੋਲੋਂ ਪੁੱਛਿਆ ਹੋਵਿਆ, ਜ਼ਿੰਦਗੀ ਸਕੂਨ 'ਚ ਤਬਦੀਲ ਹੋ ਜਾਵੇ, ਨਸਲਾਂ ਆਬਾਦ। ਯਾਨੀ ਅੱਲਾ ਦੇ ਰਾਹ 'ਤੇ ਖਰਚ ਕਰਨਾ ਸ਼ੁਰੂ ਕਰ ਸੋ ਅਤੇ ਪੁਰਸਕੂਨ ਜ਼ਿੰਦਗੀ ਗੁਜ਼ਾਰ ਸੋ। ਅਤੇ ਜੇ ਬੰਦਾ ਨਾਂਗ ਬਣ ਕੇ ਬਹਿ ਜਾਏ ਬਈ ਵੇਖੋ ਨਾ, ਜਿਹੜਾ ਅੱਲਾ ਸਨ ਮਾਂ ਦੇ ਪੇਟ 'ਚ ਬਗੈਰ ਮੰਗਿਆ, ਜਿੱਥੇ ਜੇ ਸਨ ਮੰਗਣ ਦੀ ਹਾਂਜੀ ਤਾਕਤ ਨਹੀਂ, ਜ਼ਬਾਨ ਰੱਖਦੇ ਆਸੇ ਮਗਰ ਮੰਗ ਨਾ ਸਕਦੇ, ਜਿੱਥੇ ਉਹ ਬਗੈਰ ਮੰਗਣ ਦੇ ਸਨ ਰਿਜ਼ਕ ਦਿੰਦੇ, ਅਤੇ ਜਿਹੜੇ ਵੇਲੇ ਸਾਹ ਲੈਣਾ ਹੈ ਅਤੇ ਟੁਰਨਾ ਫਿਰਨਾ ਹੈ ਫਿਰ ਰਿਜ਼ਕ ਨਾ ਦੇ ਸੀ। ਜਿਹੜੇ ਇੰਝ ਵੀ ਨੇ ਪੇ ਕਰ ਸਕਦੇ, ਮੈਂ ਗੱਲ ਗਲਤ ਕਰ ਰਿਹਾ, ਕਿਸੇ ਦਰਵੇਸ਼ ਨੂੰ ਪੁੱਛਿਆ ਬਾ ਕੋਈ ਜ਼ਿੰਦਗੀ ਦਾ ਐਸਾ ਅਮਲ ਅਰਸ਼ਾਦ ਫਰਮਾਓ ਜਿਸ ਨਾਲ ਮੇਰੀ ਇਹ ਜ਼ਿੰਦਗੀ ਵੀ ਸਮਰ ਜਾਏ, ਯਾਨੀ ਦੁਨੀਆ ਵੀ ਸਮਰ ਜਾਏ, ਆਖਰਤ ਵੀ ਕਿਬਲਾ ਸਮਰ ਜਾਏ। ਉਸ ਦਰਵੇਸ਼ ਆਖਿਆ ਵੀ ਜ਼ਿੰਦਗੀ ਦਾ ਆਖਰੀ ਦਿਨ ਇੰਝ ਗੁਜ਼ਾਰ ਜਿਵੇਂ ਮਾਲਕ ਚੰਦ। ਉਸ ਆਖੇ ਜੀ ਮੈਨੂੰ ਕੀ ਪਤਾ ਵੀ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਕਿਹੜਾ? ਹਾਲਾਂਕਿ ਸਾਇੰਸ ਇਸ ਹੱਦ ਤੱਕ ਤਰੱਕੀ ਕਰ ਚੁੱਕੀ ਹੈ, ਹਾਂਜੀ ਸਾਇੰਸ ਦੀਆਂ ਇਜਾਦਾਤ ਇਸੀਆਂ, ਹਾਂਜੀ ਬਾ ਬੱਚਾ ਪੇਟ 'ਚ ਆਉਂਦਾ ਤਾਂ ਪਤਾ ਲੱਗ ਪੈਂਦਾ ਬੱਚੀ ਇੱਕ ਬੱਚਾ ਪਤਾ ਲੱਗ ਪੈਂਦਾ, ਹਾਂਜੀ ਇਸ ਕਦਾਂ ਆਉਣਾ। ਲੇਡੀ ਡਾਕਟਰਾਂ ਡਾਕਟਰ ਦੱਸ ਦਿੰਦੇ ਨੇ ਬਾ ਫਲਾਂ ਤਰੀਕ ਇਸ ਦਾ ਆਪਰੇਸ਼ਨ ਹੈ, ਇਹ ਦਲੀਲ ਹੈ ਨਾ, ਬਾ ਉਸਦੇ ਆਉਣ ਦੀ ਦਲੀਲ ਹੈ, ਬਾ ਇੱਥੋਂ ਤੱਕ ਪਹੁੰਚ ਗਏ ਨੇ, ਬਾ ਇਸ ਜੰਮਣਾ ਕਦੇ, ਇੱਥੋਂ ਤੱਕ ਪਹੁੰਚ ਗਏ ਨੇ, ਬਾ ਬੇਟਾ ਜਾਂ ਬੇਟੀ ਹੈ,
ਮਗਰ ਅੱਜ ਤੱਕ ਜਿਤਨੀ ਵੀ ਕਿਸਾ ਇਲਮ ਨੇ ਤਰੱਕੀ ਕੀਤੀ, ਅੱਜ ਤੱਕ ਇਹ ਨਹੀਂ ਦੱਸਿਆ ਵੀ ਇਸ ਮਰਨਾ ਕਦੇ। ਤੁਸੀਂ ਤਵੱਜੋ ਨਹੀਂ ਫਰਮਾਈ, ਮੈਂ ਕੀ ਆਖੇ ਜੀ, ਤੁਹਾਡੇ ਮੇਰੇ ਛੇ ਬੰਦੇ ਆਲ ਮੁਹੰਮਦ ਦਾ ਮੁਕਾਬਲਾ ਕਰਦੇ ਨਾ, ਨਾ ਤੁਹਾਡੇ ਕੋਲ ਉਡਾਉਂਦੇ ਨਾ ਮੇਰੇ ਕੋਲ ਉਡਾਉਂਦੇ ਨਾ, ਬੰਦੇ ਮੁਕਾਬਲਾ ਕਰਦੇ ਨੇ ਅਤੇ ਕਰਨ, ਇਹ ਅੱਲਾ ਦੀ ਅਜ਼ੀਮ ਮਖਲੂਕ ਏ, ਇਹਨਾਂ ਦੇ ਜ਼ਿੰਮੇ ਅੱਲਾ ਮਨਵਾਵਣ, ਇਹ 14 ਅੱਲਾ ਬਣਨ ਨਹੀਂ ਅੱਲਾ ਮਨਵਾਵਣ ਜਹਾਨ 'ਤੇ ਆਏ। ਤਵੱਜੋ ਕਰਿਆ ਬਈ, ਇਹ ਸਾਦਕ ਇਮਾਮ ਦਾ ਜ਼ਮਾਨਾ ਹੀ ਅਤੇ ਮੇਰਾ ਇਮਾਮ ਮਿੰਬਰ 'ਤੇ ਤਸ਼ਰੀਫ ਫਰਮਾਏ ਅਤੇ ਸਾਹਮਣੇ ਚੌਕ 'ਚ ਸ਼ੋਰ ਬੁਲੰਦ ਹੋਇਆ। ਮੇਰੇ ਇਮਾਮ ਨੇ ਇੱਕ ਸਾਹਬੀ ਨਾਲ ਕਿ ਪਤਾ ਕਰੋ ਇਹ ਸ਼ੋਰ ਕੈਸਾ ਹੈ। ਉਹ ਮਲਿਕ ਜੀ ਬਹੀਦਾ ਗਿਆ, ਵਾਪਸ ਆਏ ਤਾਂ ਉਸ ਇਮਾਮ ਦੇ ਕਦਮਾਂ 'ਤੇ ਹੱਥ ਲਾ ਕੇ ਆਖਿਆ, ਮੌਲਿਕ ਬੰਦੇ ਅਜੀਬ ਅਜੀਬ ਗੱਲਾਂ ਕਰਦੇ, ਉਸਦੇ ਹੱਥ 'ਚ ਬੋਤਲ ਹੈ, ਬੋਤਲ 'ਚ ਕੁਝ ਕੀੜੇ ਨੇ, ਉਹ ਆਦੇ ਇਹਨਾਂ ਦਾ ਮੈਂ ਖਾਲਿਕ ਹਾਂ। ਮੇਰੇ ਇਮਾਮ ਫਰਮਾਇਆ, ਉਸਨੂੰ ਦੱਸੋ ਬਈ ਇਸ ਕਾਇਨਾਤ ਜਹਾਨ ਦਾ ਰਹਿਣ 'ਚ ਸਿਵਾਏ ਉਸਦੇ ਕੋਈ ਕਾਇਨਾਤ ਦਾ ਖਾਲਿਕ ਨਹੀਂ। ਉਹਨਾਂ ਆਖਿਆ ਜੀ ਸਮਝਾਏ, ਮਗਰ ਉਹ ਸਮਝਦਾ ਨਹੀਂ। ਮੇਰੇ ਇਮਾਮ ਫਰਮਾਇਆ, ਤੁਹਾਡੇ ਜ਼ਿੰਮੇ ਤੌਹੀਦ ਮਨਵਾਵਣ ਨਹੀਂ। ਅਗਰ ਤੁਹਾਡੇ ਜ਼ਿੰਮੇ ਤੌਹੀਦ ਮਨਵਾਵਣ ਹੁੰਦੀ ਤਾਂ ਤੁਹਾਡੇ ਆਖਿਓ ਲੱਗ ਪੈਂਦਾ ਅਤੇ ਤੁਸੀਂ ਸਮਝਾ ਲੈਂਦੇ। ਉਸ ਅੱਗੇ ਜੀ ਬਾਤ ਕੌਣ ਸਮਝਾਵੇ? ਮੇਰੇ ਆਖਿਆ ਫਰਮਾਇਆ, ਅੱਲਾ ਮੈਨੂੰ ਆਪਣੀ ਹੁੱਜਤ ਬਣਾ ਕੇ ਭੇਜਿਆ, ਲੈ ਆਓ, ਸਮਝਦਾ ਹੈ ਜਾਂ ਨਹੀਂ ਸਮਝਦਾ? ਤਵੱਜੋ ਕਰਨਾ। ਇਹ ਜਿਹੜੇ ਵੇਲੇ ਇਮਾਮ ਹੈ ਸਾਦਕ ਦੀ ਕਚਹਿਰੀ 'ਚ ਉਸਨੂੰ ਲੈ ਆਏ, ਮੇਰੇ ਆਖਿਆ ਫਰਮਾਇਆ ਕੀ ਆਖੀ? ਉਸ ਦਾਵਾ ਹਾਂਜੀ ਪਿਛਲਾ ਦੁਰਹਾਇਆ। ਮੇਰੇ ਇਮਾਮ ਫਰਮਾਇਆ, ਤੌਬਾ ਕਰ, ਇਸ ਕਾਇਨਾਤ 'ਚ ਤੇਰਾ ਵੀ ਖਾਲਿਕ ਉਹ ਹੈ, ਮੈਂ ਸਾਦਕ ਦਾ ਵੀ ਖਾਲਿਕ ਹੋ। ਉਸ ਅੱਗੇ ਜੀ ਸਾਡਾ ਖਾਲਕ ਉਹ ਹੈ ਮਗਰ ਇਹਨਾਂ ਕੀੜਿਆਂ ਦਾ ਮੈਂ ਖਾਲਿਕ। ਮੇਰੇ ਆਕਾ ਉਸਨੂੰ ਸਮਝਾਇਆ ਜਿਹੜੇ ਵੇਲੇ ਨੰਮਨੇ ਆ, ਅਤੇ ਮੇਰੇ ਆਕਾ ਫਰਮਾਇਆ ਚਲੋ ਅਗਰ ਤੇਰਾ ਪ੍ਰੋਗਰਾਮ ਹੈ ਬਈ ਤੂੰ ਇਹਨਾਂ ਦਾ ਖਾਲਿਕ ਹੈ ਤਾਂ ਮੈਂ ਤੇਰੇ 'ਤੇ ਕੋਈ ਸਵਾਲ ਕਰ ਸਕਦਾ? ਉਸ ਆਖਿਆ ਕਰੋ ਸਵਾਲ। ਮੇਰੇ ਆਕਾ ਫਰਮਾਇਆ ਜਿਹੜੇ ਕੀੜੇ ਬੋਤਲ 'ਚ ਦੱਸ ਸਕਦੇ ਕਿਤਨੀ ਤਾਦਾਦ 'ਚ? ਨਾ ਬੋਲਿਆ ਬਾਈ ਜਿਹੜੇ ਨੇ ਮੌਲਮ ਆ, ਮਾਲਕ ਤੁਹਾਨੂੰ ਸਿਹਤ ਦੇਵੇ ਸਲਾਮਤੀ, ਉਹ ਅੱਲਾ ਦੇ ਘਰ ਬੈਠੇ ਹੋ, ਇੱਥੇ ਤਾਂ ਬੰਦੇ ਨੂੰ ਜੀ ਖੁਸ਼ ਹੋਣਾ ਚਾਹੀਦਾ। ਇਹ ਐਸੀ ਜਾ ਹੈ ਜਿਸ ਦੇ ਬਾਰੇ 'ਚ ਅਮੀਰ ਮੁਮਕਿਨਾਤ 'ਤੇ ਪੁੱਛਿਆ ਗਿਆ, ਬਈ ਆਲੀ ਅਮੀਰ ਅਲਮੋਹਮਿਨੀਨ, ਅੱਲਾ ਤੁਹਾਨੂੰ ਇਖਤਿਆਰ ਦੇਵੇ ਮਸਜਿਦ ਜੰਨਤ 'ਚ ਵੰਡਣ ਦਾ, ਅਤੇ ਕਿਹੜੀ ਜਗ੍ਹਾ ਨੂੰ ਪਸੰਦ ਕਰ ਸੋ? ਅਮੀਰ ਅਲਮੋਹਮਿਨੀਨ ਫਰਮੈਂਦੇ, ਅੱਲਾ ਮੈਨੂੰ ਇਖਤਿਆਰ ਦੇਵੇ ਮਸਜਿਦ ਚਲੇ ਜਾਓ, ਜੰਨਤ ਚਲੇ ਜਾਓ, ਮੈਂ ਜੰਨਤ ਵਾਲੇ ਪਾਸੇ ਕੰਢ ਕਰਕੇ ਮਸਜਿਦ ਵਾਲੇ ਪਾਸੇ ਕਦਮ ਵਧਾ ਲੈ ਸਾਂ। ਉਸ ਅੱਗੇ ਜੀ ਹਰ ਬੰਦਾ ਚਾਹੁੰਦਾ ਜੋ ਮੈਨੂੰ ਜੰਨਤ ਲੱਭੇ, ਅਤੇ ਜਿਸ ਵੇਲੇ ਅੱਲਾ ਤੁਹਾਨੂੰ ਇਖਤਿਆਰ ਦਿੰਦੇ ਅਤੇ ਫਿਰ ਜੰਨਤ ਵਾਲੇ ਪਾਸੇ ਕੰਢ ਕਰਕੇ ਮਸਜਿਦ ਵਾਲੇ ਪਾਸੇ ਟੁਰਨ ਦਾ ਮਕਸਦ, ਅਮੀਰ ਅਲ ਮੋਹਮਨੀਨ ਫਰਮੈਂਦੇ ਜੰਨਤ 'ਚ ਵੈਸਾਂ ਅਤੇ ਮੈਂ ਖੁਸ਼ ਹੋ ਸਾਂ, ਮਸਜਿਦ 'ਚ ਗਿਆ ਤਾਂ ਮੇਰਾ ਅੱਲਾ ਖੁਸ਼ ਹੋ ਸੀ, ਅਤੇ ਜਿਸ ਦੀਆਂ ਉੱਥੇ ਖੁਸ਼ੀਆਂ ਹੋਵੇ ਮੈਂ ਅਲੀ ਦੀ ਉਹ ਰਜ਼ਾ ਹੈ ਦਰੀ। ਤੂੰ ਚਿਹਰੇ 'ਤੇ ਕਮ ਅਜ਼ ਕਮ ਮੁਸਕਰਾਹਟ 'ਤੇ ਲੈ ਆਓ, ਭਾਈ ਅੱਲਾ ਦੇ ਘਰ 'ਚ ਬੈਠੇ ਹੋ ਅਤੇ ਵੱਜੇ ਜ਼ਿਕਰ 'ਚ ਆਏ ਬੈਠੋ, ਖਾਨਾ ਖੁਦਾ ਏ ਜ਼ਿਕਰ ਹਾਂਜੀ ਕਰਬਲਾ ਲਿਆਂਦਾ, ਅਤੇ ਇਬਾਦਤ ਹੀ ਇਬਾਦਤ ਏ, ਸਾਹ ਲੈਣਾ, ਵੇਖਣਾ, ਬੋਲਣਾ, ਚੁੱਪ ਰਹਿਣਾ, ਹਾਂਜੀ ਹਰ ਕਿਸਮ ਦੀ ਇਬਾਦਤ। ਗੱਲ ਲੰਬੀ ਉਹ ਵੀ ਸੀ ਜੀ। ਮੇਰੀ ਇਮਾਮ ਫਰਮਾਇਆ, ਇਹ ਦੱਸ ਸਕਦੇ ਹਾਂ ਬਈ ਇਸ ਬੋਤਲ 'ਚ ਜਿੰਨਾਂ ਤੂੰ ਖਲ ਕੀਤਾ ਹੈ ਇਹ ਕੀੜਿਆਂ ਦੀ ਤਾਦਾਦ ਕਿਤਨੀ? ਉਹ ਸਕੇ ਜੀ ਮੇਰੇ ਇਲਮ 'ਚ ਨਹੀਂ। ਮੇਰੀ ਇਮਾਮ ਫਰਮਾਇਆ, ਦੱਸ ਸਕਦੇ ਹਾਂ ਇਹ ਗਿਜ਼ਾ ਕਿਤਨੀ ਖਾਂਦੇ ਨੇ? ਉਹ ਸਕੇ ਜੀ ਮੇਰੇ ਇਲਮ 'ਚ ਨਹੀਂ। ਮੇਰੀ ਇਮਾਮ ਫਰਮਾਇਆ, ਦੱਸ ਸਕਦੇ ਹਾਂ ਹਰ ਕੀੜਾ ਕਿਤਨਾ ਵਜ਼ਨ ਰੱਖਦਾ? ਉਹ ਸਕੇ ਜੀ ਮੇਰੇ ਇਲਮ 'ਚ ਨਹੀਂ। ਮੇਰੀ ਇਮਾਮ ਫਰਮਾਇਆ, ਦੱਸ ਸਕਦੇ ਹਾਂ ਬਈ ਇਹਨਾਂ ਕੀੜਿਆਂ ਕਿਹੜੇ ਕਿਹੜੇ ਦਿਨ ਮਰਨੇ? ਢੇਰ ਸਾਰੀ ਬਹਿਸ ਮੈਂ ਛੁੜੇਂਦਾ ਖੜਾ, ਵਕਤ ਨਹੀਂ, ਵਕਤ ਦੀ ਗੁਰਬਤ ਨਹੀਂ, ਤਾਂ ਮੈਂ ਤਫਸੀਲਨ ਗੁਜ਼ਾਰਿਸ਼ ਕਰਾਂ। ਇਹ ਸਵਾਲ ਕਰਦੇ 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 ਹਾਂਜੀ ਹਰ ਸਵਾਲ ਦੇ ਜਵਾਬ 'ਚ
ਉਹ ਆ ਕੇ ਜੀ ਮੇਰੇ ਇਲਮ ਵਿੱਚ ਨਹੀਂ, ਮੇਰੇ ਆਕਾ ਫਰਮਾਇਆ ਕਰ ਤੇਰੇ ਇਲਮ ਵਿੱਚ ਕੋਈ ਨਹੀਂ, ਚਲੋ ਆਖਰੀ ਸਵਾਲ ਦਾ ਜਵਾਬ ਛੱਡੇ ਜਿਹੜੇ ਬੰਦੇ ਮਾਵਨੀਆਂ 'ਚ ਹੋਲੀਆਂ ਤੋਂ ਅਲੀ ਉਨ ਵਲੀ ਉਲਾ ਪੜਦੇ ਨੇ, ਸਲਮੇ ਤਾਂ ਕਾਇਮ ਅਤੇ ਡੈਮ ਉਹਨਾਂ ਦਾ ਕੰਨ ਸੁਣੇ, ਦਿਲ ਠਰੇ, ਚਿਹਰਾ ਖਿਲੇ, ਜ਼ਬਾਨ ਨਾਲੇ ਹੋ ਹੀ ਨਹੀਂ ਸਕਦਾ, ਮਿੰਬਰ ਆਲ ਮੁਹੰਮਦ ਇੱਜ਼ਤ ਹੀ ਕਸਮ ਹੈ, ਸਾਡਾ ਇਮਾਨ ਵੀ ਹੈ, ਸਾਡਾ ਅਕੀਦਾ ਵੀ ਹੈ, ਜੋ 14 ਦੀ ਬਿਲਾ ਮੁਹੱਬਤ ਰੱਖ ਕੇ ਦੁਨੀਆਂ ਤੋਂ ਤੁਰ ਵੰਜਣ ਵਾਲਾ ਜਿੱਥੇ ਜ਼ਿਕਰ ਹੋਵੇ ਉੱਥੇ ਮੌਜੂਦ ਹੁੰਦਾ, ਅੱਲਾ ਉਸ ਨੂੰ ਬਦਨ ਅਤਾ ਕਰਦਾ, ਉਹ ਮਿਸਾਲੀ ਵਜੂਦ ਨਾਲ ਕਰਬਲਾ ਜਾਣਾ ਚਾਹੇ ਜਾ ਸਕਦਾ, ਸਾਮਰਾ ਜਾਣਾ ਚਾਹੇ ਜਾ ਸਕਦਾ, ਨਜਫ ਜਾਣਾ ਚਾਹੇ ਜਾ ਸਕਦਾ, ਮੱਕਾ ਮਦੀਨਾ ਜਾਣਾ ਚਾਹੇ ਇਬਾਦਤ ਜਾ ਸਕਦਾ, ਰਸੂਲ ਦੇ ਪੁੱਤਰ ਦੇ ਜ਼ਿਕਰ ਚਾਹਣਾ ਚਾਹੇ ਆ ਸਕਦਾ, ਮੈਨੂੰ ਨਹੀਂ ਪਤਾ ਜੋ ਕਿਹੜੇ ਮਕਾਮ 'ਤੇ, ਚੂੰਕਿ ਸਾਡੀ ਅੱਖ ਦਾ ਕਸੂਰ ਇਹ ਵੇਖ ਨਹੀਂ ਸਕਦੀ, ਆਸਫ ਖੁਰਸ਼ੀਦ ਕਿਹੜੇ ਮਕਾਮ 'ਤੇ ਮੌਜੂਦ ਹਨ ਉਹ ਵੀ ਸੁਣ ਰਹੇ, ਮੈਂ ਤੁਹਾਡੇ ਜ਼ਰੀਏ ਹਰ ਮਰਨ ਹਾਲ ਤੱਕ ਬਾਤ ਪਹੁੰਚਾਉਣਾ ਤਾਨਾ, ਤੁਹਾਡੇ ਜ਼ਰੀਏ ਤੁਹਾਨੂੰ ਵੀ ਸੁਣਾਉਣਾ ਹੈ ਜਿਹੜੇ ਦੁਨੀਆਂ ਤੋਂ ਜ਼ਹਿਰਨ ਤੁਰ ਗਏ, ਹੁਣ ਹੰਦੇ ਤੱਕ ਬਾਤ ਵੀ ਪਹੁੰਚਾਉਣੀ ਹੈ, ਮੇਰੇ ਆਕਾ ਫਰਮਾਇਆ ਜਿਹੜੇ ਵੇਲੇ ਕੋਈ ਸ਼ਾਇ ਨਹੀਂ ਜਾਣਦਾ, ਮੈਂ ਸਾਦਕ ਦੇ ਆਖਰੀ ਸਵਾਲ ਦਾ ਜਵਾਬ ਦੇ, ਜਿਨ੍ਹਾਂ ਨੇ ਪੈਦਾ ਕੀਤਾ ਹੈ ਦੱਸ ਸਕਦਾ ਇਹਨਾਂ ਦੇ 'ਚ ਨਰ ਕਿਤਨੇ ਨੇ ਅਤੇ ਮਾਦਾ ਕਿਤਨੇ ਨੇ, ਹੋ ਸਕਦੀ ਮੇਰੇ ਇਲਮ 'ਚ ਨਹੀਂ, ਮੇਰੀ ਮਾਂ ਫਰਮਾਇਆ ਜਿਸ ਵੇਲੇ ਤੇਰੇ ਇਲਮ 'ਚ ਹੀ ਕੱਖ ਨਹੀਂ ਅਤੇ ਤੂੰ ਖੁਦਾ ਕੈਸਾ, ਤੂੰ ਖਾਲਕ ਕੈਸਾ, ਹੋ ਸਕੇ ਮੇਰੇ ਇਲਮ 'ਚ ਨਹੀਂ ਤਾਂ ਕਾਇਨਾਤ ਜਹਾਨ 'ਚ ਕੋਈ ਐਸਾ ਹੈ ਜਿਸ ਦੇ ਇਲਮ 'ਚ ਹੋਵੇ, ਮੇਰੇ ਆਗਾ ਫਰਮਾਇਆ ਮੇਰੇ ਤੂੰ ਪਹਿਲੇ ਜਿਹੜੇ ਮੇਰੇ ਜੈਸੇ ਗੁਜ਼ਰ ਗਏ ਉਹ ਵੀ ਜਾਣਦੇ ਹਨ, ਅਤੇ ਮੇਰੇ ਬਾਅਦ ਜਿੰਨਾ ਮੇਰੇ ਜੈਸਿਆਂ ਦੁਨੀਆਂ 'ਤੇ ਆਉਣਾ ਉਹ ਵੀ ਜਾਣਦੇ, ਇਹ ਦੋ ਮਕਾਮ 'ਤੇ ਮੇਰੇ ਜੈਸਾ ਲਫ਼ਜ਼ ਇਸਤੇਮਾਲ ਹੋਏ, ਵਲੀਦ ਦੇ ਦਰਬਾਰ 'ਚ ਰਸੂਲ ਦੇ ਪੁੱਤਰ ਆਖੇ, ਮੇਰੇ ਜੈਸਾ ਤੁਝ ਜੈਸੇ ਕੀ ਬਾਇਤ, ਇੱਥੇ ਸਾਦਕ ਇਮਾਮ ਤੋਂ ਰਹਿੰਦੇ ਖੜੇ ਨੇ, ਮੇਰੇ ਜੈਸੇ ਜਿਹੜੇ ਪਹਿਲੇ ਗੁਜ਼ਰ ਗਏ, ਮੇਰੇ ਬਾਅਦ ਮੇਰੇ ਜੈਸੇ ਜਿਹੜੇ ਆਸਨ ਉਹ ਸਾਰੇ ਜਾਣਦੇ, ਉਸ ਅੱਗੇ ਜੀ ਬਾਤ ਜਾਣਦੇ ਹੋ ਤਾਂ ਕਿਵੇਂ ਪਤਾ ਲੱਗ ਸੀ ਬੰਨਾਰ ਕਿਤਨ ਅਤੇ ਮਾਦਾ ਕਿਤਨ, ਮੇਰੇ ਇਮਾਮ ਫਰਮਾਇਆ ਇੱਕ ਵਾਰੀ ਬੋਤਲ ਦਾ ਮੂੰਹ ਖੋਲ, ਇਹਨਾਂ ਕੀੜੇ ਨੇ ਫਰਸ਼ 'ਤੇ ਸੱਟ, ਜਿਹੜੇ ਵੇਲੇ ਬੋਤਲ ਦਾ ਮੂੰਹ ਖੁੱਲ੍ਹਾ ਅਤੇ ਕੀੜੇ ਫਰਸ਼ 'ਤੇ ਆਏ, ਮੇਰੇ ਇਮਾਮ ਨੇ ਫਰਮਾਇਆ ਮਸ਼ਰਕ ਮਗਰਬ ਸ਼ੁਮਾਲ ਜਨੂਬ ਤਾਤੂ ਸਰਾਰ ਸ਼ਿਉਲਾ ਇਹਨਾਂ 6 ਸਿਮਤਾਂ ਚੱਲਣ ਨੇ ਜਿਹੜੀ 18,000 ਮਖਲੂਕ ਹੱਲ ਕੀਤੀ ਹੈ, ਮੈਂ ਸਾਦਕ ਨੂੰ ਅੱਲਾ ਨੇ ਇਮਾਮ ਉਲ ਆਲਮੀਨ ਬਣਾ ਕੇ ਭੇਜੀਏ, ਮੈਂ ਕਾਇਨਾਤ ਦਾ ਰਹਿਣ ਜਹਾਨ ਦਾ ਇਮਾਮ ਹਾਂ, ਮੈਂ ਹੁਜਤ ਖੁਦਾ ਹੋ ਕੇ ਹੁਕਮ ਦੇਨਾ ਨਰ ਅਲੈਦਾ ਹੋ ਜਾਓ, ਤਵੱਜੋ ਨਹੀਂ ਸਾਰੇ ਆਬਾਬ ਦੀ, ਮੈਂ ਕਿਹਾ ਕਿ ਨਰ ਅਲੈਦਾ ਹੋ ਜਾਓ ਤੋ ਮਾਦਾ, ਦੋ ਢੇਰੀਆਂ ਬਣੀਆਂ ਕੀੜਿਆਂ ਨੇ, ਮੇਰੇ ਇਮਾਮ ਨੇ ਫਰਮਾਏ ਦੋ ਢੇਰੀਆਂ ਬਣੀਆਂ, ਇੱਕ ਢੇਰੀ 'ਚ ਨਾਰਨ ਦੂਜੀ 'ਚ ਮਾਦਨ, ਤੈਨ ਨਹੀਂ ਪਤਾ ਮੈਂ ਜਾਣਨਾ, ਇਹ ਮਾਦਾ ਦੀ ਢੇਰੀ ਹੈ ਇਹ ਨਰ ਦੀ ਢੇਰੀ, ਜਿਨੀ ਇਮਾਮ ਐਸਾ ਜਿਸ 'ਚ ਪਾਵਰ ਅਤੇ ਤਾਕਤ, ਇਮਾਮ ਜਾਣਦੇ ਨੇ ਬੰਦੇ 'ਚ ਪਾਵਰ ਨਹੀਂ, ਬੰਦਾ ਨਹੀਂ ਦੱਸ ਸਕਦਾ, ਮੈਂ ਗੁਜ਼ਾਰਿਸ਼ ਕੀਤੀ ਉਹ ਦਰਵੇ ਗੱਲ ਜ਼ਿਹਨ 'ਚ ਹੈ, ਬਸ ਦਰਵੇਸ਼ ਨੂੰ ਪੁੱਛਿਆ ਗਿਆ ਬਾ ਮੈਨੂੰ ਕੋਈ ਐਸਾ ਅਮਲ ਦਿਓ ਜਿਹਦੇ ਨਾਲ ਦੁਨੀਆ ਵੀ ਸੰਵਰ ਜਾਏ ਅਤੇ ਆਖਰਤ ਵੀ, ਅਤੇ ਉਹਨਾਂ ਫਰਮਾਇਆ ਜੀ ਜ਼ਿੰਦਗੀ ਦਾ ਆਖਰੀ ਦਿਨ ਇਹਨ ਗੁਜ਼ਾਰ ਜਿਵੇਂ ਰਹਿਮਾਨ ਚੰਦ ਹੈ, ਉਸ ਕਹਾ ਜੀ ਮੈਨੂੰ ਕੀ ਪਤਾ ਮੈਂ ਕਦਾ ਮਰਨਾ, ਇਹ ਗੱਲ ਮੈਂ ਸਾਰੀ ਤੁਹਾਨੂੰ ਇਸ ਵਾਸਤੇ ਪਿਛਲੀ ਕਹਾਣੀ ਸੁਣਾ ਕੇ ਲੈ ਆਈ ਹੈ, ਜਿਸ ਨੂੰ ਅੱਲਾ ਚੁਣ ਕੇ ਜਹਾਨ 'ਤੇ ਭੇਜੇ ਉਹ ਆਖਰੀ ਵਕਤ ਦਾ ਵੀ ਇਲਮ ਰੱਖਦਾ, ਸਿਰਫ ਇਲਮ ਨਹੀਂ ਰੱਖਦਾ, ਉਹਨਾਂ ਦਾ ਹੀ ਜੱਦ ਉਹਨਾਂ ਦਾ ਬਾਬਾ ਹਾਂਜੀ ਮਰਨ ਵਾਲੇ ਦੇ ਸਿਰਾਂ ਦੇ ਆਉਂਦੇ ਨੇ, ਖੁਦ ਅਮੀਰ ਅਲ ਮੁਹਮਿਨੀਨ ਫਰਮਾਉਂਦੇ ਨੇ ਕੋਈ ਬੰਦਾ ਉਤਨੀ ਦੇਰ ਤੱਕ ਮਰ ਨਹੀਂ ਸਕਦਾ ਜਦ ਤੱਕ ਮੈਂ ਅਲੀ ਦੇ ਚਿਹਰੇ ਦੀ ਜ਼ਿਆਰਤ
ਨਾ ਕਰ ਲਵੇ। ਕਈਆਂ ਬੰਦੇ ਆ ਕੇ ਯਾ ਅਲੀ ਮੰਨਣ ਵਾਲੇ ਦੀ ਸਿਰਾਂਦੀ ਆਉਂਦੇ ਹੋ ਅਤੇ ਮੁਨਕਰ ਦੀ ਸਿਰਾਂਦੀ ਆਵਣ ਦਾ ਮਕਸਦ ਅਮੀਰ ਮੁਸਕਰਾ ਕੇ ਫਰਮਾਉਂਦੇ ਨੇ ਹਰ ਦੇ ਚਿਹਰੇ ਮੇਰੇ ਚਿਹਰਾ ਹਰ ਕੋਈ ਵੇਦਾ ਇਸ ਵਾਸਤੇ ਮੁਨਕਰ ਦੇ ਸਿਰਾਂਦੀ ਇਸ ਵਾਸਤੇ ਆਉਣਾ ਤਾਂ ਕਿ ਉਸ ਨੂੰ ਇਸ ਗੱਲ ਦਾ ਯਕੀਨ ਹੋ ਜਾਏ ਇਹ ਉਹ ਅਲੀ ਏ ਜਿਹਦੇ ਬਗੈਰ ਨਾ ਇੱਥੇ ਗੁਜ਼ਾਰੇ ਨਾ ਅੱਗੇ ਗੁਜ਼ਾਰੇ। ਯਾਨੀ ਅਲੀ ਦੇ ਬਗੈਰ ਕਿਸੇ ਬੰਦੇ ਦੀ ਨਿਭਦੀ ਨਹੀਂ। ਉਸ ਅੱਗੇ ਜੀ ਮੈਨੂੰ ਕੀ ਪਤਾ ਜ਼ਿੰਦਗੀ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਕਿਹੜਾ। ਦਰਵੇਸ਼ ਮੁਸਕਰਾ ਕੇ ਫਰਮਾਇਆ ਜਿਹੜੇ ਵੇਲੇ ਤੈਨੂੰ ਪਤਾ ਹੀ ਨਹੀਂ ਵੀ ਤੇਰੀ ਜ਼ਿੰਦਗੀ ਦਾ ਆਖਰੀ ਦਿਨ ਕਿਹੜਾ ਅਤੇ ਫਿਰ ਮੈਂ ਤੈਨੂੰ ਕਮਲ ਦੇਣਾ ਹਾਂਜੀ ਉਸ ਨੂੰ ਪੱਕੀ ਗੱਡ ਮਾਰ ਲੈ। ਉਹ ਸਵਾਲ ਕਰਨ ਆ ਕੇ ਕਿਹੜਾ ਅਮਲ ਉਹਨਾਂ ਆਖਿਆ ਫਿਰ ਜ਼ਿੰਦਗੀ ਦਾ ਹਰ ਦਿਨ ਆਖਰੀ ਸਮਝ ਕੇ ਗੁਜ਼ਾਰ। ਜਿਸ ਵੇਲੇ ਜ਼ਿੰਦਗੀ ਦਾ ਹਰ ਦਿਨ ਆਖਰੀ ਸਮਝ ਕੇ ਗੁਜ਼ਾਰ ਸੇ ਹਾਂਜੀ ਫਿਰ ਇਹ ਜਿਹੜੀਆਂ ਖਾਹਿਸ਼ਾਤ ਨੇ ਦੁਨਿਆਵੀ ਖਾਹਿਸ਼ਾਤ ਉਹ ਕਮਜ਼ੋਰ ਹੋਣ ਲੱਗ ਪਉ ਸੀ, ਦੁਨੀਆ ਘਟਣ ਲੱਗ ਪਉ ਸੀ, ਦੀਨ ਆਲੇ ਪਾਸੇ ਤੇਰਾ ਕਦਮ ਵਧਵੇ ਸੀ। ਗਾਬਰੇ ਤਾਂ ਨਹੀਂ ਬੈਠ, ਦੁਨੀਆ ਚੰਗੀ ਇਤਨੀ ਜਿਹੜੇ ਵੇਲੇ ਬੰਦਾ ਇਸ ਪਾਸੇ ਟੁਰਦਾ ਉਸ ਵੇਲੇ ਬੰਦੇ ਉਂਝ ਘੁੱਟੀ ਪੈਂਦੇ। ਪਰ ਸਾਡੇ ਰਿਜ਼ਕ ਪਿੱਛੇ ਕਿਉਂ, ਰਿਜ਼ਕ ਕਮਾਉਣ ਦਾ ਹੁਕਮ ਹੈ, ਕਮਾਉਣ ਦਾ ਅਤੇ ਹਲਾਲ ਕਮਾਉਣ ਦਾ। ਇੰਜ ਨਾ ਹੋਵੇ ਬਾ ਹਰਾਮ ਦੀ ਬੰਦਾ ਸ਼ਰਾਬ ਦੀ ਭੱਠੀ ਲਾ ਕੇ ਅਤੇ ਉਸਦਾ ਕਾਰੋਬਾਰ ਕਰ ਲਵੇ ਅਤੇ ਬਾਅਦ ਜਿਹੜੇ ਵੇਲੇ ਸਰਦੀਆਂ ਆਵਣ ਅਤੇ ਸਰਦੀਆਂ 'ਚ ਆ ਕੇ ਹਾਂਜੀ ਇਲਾਕੇ ਦੇ 100 ਮਸਕੀਨ ਗਰੀਬ ਯਤੀਮ ਨੂੰ ਬਿਸਤਰੇ ਦੇ ਕੇ ਉਹਨਾਂ ਦੇ ਕੋਲ ਦੁਆਵਾਂ ਲਵੇ ਅੱਲਾ ਇਸਦੇ ਕਾਰੋਬਾਰ 'ਚ ਬਰਕਤ ਪਾਏ। ਹੁਣ ਯਤੀਮਾਂ ਨੂੰ ਕੀ ਪਤਾ ਬਈ ਇੱਦਾਂ ਕਾਰੋਬਾਰ ਕੇ, ਯਤੀਮਾਂ 'ਤੇ ਆਪਣਾ ਅਹਿਸਾਸ ਵੇਖ ਕੇ ਉਸਨੂੰ ਦੁਆ ਦਿੱਤੀ ਹੈ ਨਾ। ਉਹ ਜਿਸ ਕੰਮ ਦੀ ਬੁਨਿਆਦ ਹੀ ਗਲਤ ਹੋਵੇ, ਮੈਂ ਤਾਂ ਸ਼ਰਾਬ ਦੀ ਭੱਠੀ ਲਾ ਕੇ ਕਮਾ ਕੇ ਬੰਦਾ ਹੱਜ ਕਰ ਆਵੇ ਅਤੇ ਹੱਜ ਹੋਵੇ ਦੇ ਚੁੱਪ ਕਰ ਗਏ ਹੋ, ਦੋ ਚਾਰ ਬੰਦੇ ਬੋਲੇ ਹੋ, ਬੰਦਾ ਸਾਦਿਕ ਇਮਾਮ ਦੇ ਬਾਬਾ ਜਨਾਬ ਮੁਹੰਮਦ ਬਾਕਰ ਬਾਜ਼ਾਰ 'ਚ ਗੁਜ਼ਰੇ ਨਾ ਤਾਂ ਸਾਹਮਣੇ ਮੇਰੇ ਇਮਾਮ ਦੀ ਨਿਗਾਹ ਪਈ, ਇੱਕ ਸਬਜ਼ੀ ਵਾਲੀ ਦੁਕਾਨ ਤੋਂ ਇੱਕ ਬੰਦੇ ਸਬਜ਼ੀ ਚੋਰੀ ਕੀਤੀ। ਇਮਾਮ ਪਿੱਛੋਂ ਟੁੱਟ ਜਾਣਦੇ ਹਨ, ਜੇ ਨਾ ਜਾਣਦੇ ਹੋਵੇ ਤਾਂ ਇਮਾਮ ਕੈਸਾ। ਮੇਰੇ ਇਮਾਮ ਜਾਣਦੇ ਹਨ, ਪਿੱਛੇ ਟੁਰੇ ਇਸ ਵਾਸਤੇ ਤਾਂ ਕਿ ਉਸਨੂੰ ਪਤਾ ਲੱਗੇ ਵੀ ਮੈਂ ਕੌਣ ਅਤੇ ਜਿਹੜਾ ਮੈਂ ਅਮਲ ਕੀਤਾ ਇਹ ਕੈਸਾ। ਇਸ ਇੱਕ ਦਰਵਾਜ਼ਾ ਖੜਕਾਇਆ, ਜਿਹੜੇ ਵੇਲੇ ਬੱਚਾ ਛੋਟਾ ਜਿਹਾ ਬਹਿਰਾ ਆਇਆ ਉਸਦੇ ਹੱਥ 'ਚ ਛਾਪਰ ਦਿੱਤਾ, ਛਾਪਰ ਮੈਂ ਪਿਆਉਂਦਾ ਉਸ ਵੇਲੇ ਦੌਰ 'ਚ ਕਿਹੜੇ ਛਾਪਰ ਹਨ। ਉਹ ਜਿਹੜੀ ਸ਼ਹਿ 'ਚ ਉਹ ਸਬਜ਼ੀ ਪਾਈ ਆਈ ਉਸਦੇ ਹੱਥ 'ਚ ਦਿੱਤੀ ਉਹ ਅੰਦਰ ਚਲਾ ਗਿਆ। ਜਿਹੜੇ ਵੇਲੇ ਪਿੱਛੇ ਹਟਿਆ ਤਾਂ ਮੇਰੇ ਪੰਜਵੇਂ ਇਮਾਮ ਨੇ ਇਸਦੇ ਮੋਢੇ 'ਤੇ ਹੱਥ ਰੱਖ ਕੇ ਫਰਮਾਇਆ ਇਹ ਤੇਰਾ ਘਰ ਹੈ। ਉਸ ਅੱਗੇ ਜੀ ਨਹੀਂ ਇਹ ਫਲਾਮ ਬੰਦੇ ਦਾ, ਉਹ ਦੁਨੀਆਂ ਤੋਂ ਟੁਰ ਗਏ, ਇਹ ਯਤੀਮ ਉਸਦਾ ਬੇਟਾ ਹੈ। ਮੇਰੇ ਅੱਗ ਫਰਮਾਇਆ ਤਾਂ ਫਿਰ ਜਿਹੜੇ ਵੇਲੇ ਤੇਰਾ ਘਰ ਨਹੀਂ ਅਤੇ ਇਸ ਯਤੀਮ ਨੂੰ ਜਿਹੜੀ ਸਬਜ਼ੀ ਦਿੱਤੀ ਗਈ ਇਹ ਦੇਵਣ ਦਾ ਮਕਸਦ। ਉਸ ਅੱਗੇ ਜੀ ਰਸੂਲ ਦੀ ਸ਼ਰੀਅਤ ਦੀ ਹਿੱਕ ਕਰੋ, ਕਰੋ ਨਾ ਬਿਹੜਾ ਕੰਮ ਅਤੇ ਹਿੱਕ ਲਿਖੀਂਦ, ਨੇਕੀ ਕਰੋ ਅਤੇ ਦਾਹ ਲਿਖੀ ਦੀ। ਉਸ ਅੱਗੇ ਸਬਜ਼ੀ ਚੋਰੀ ਕੀਤੀ ਹੈ ਹਿੱਕ ਲਿਖੀ ਵੀ ਹੈ, ਯਤੀਮ ਦੇ ਬੂਹੇ 'ਤੇ ਆ ਕੇ ਦਿੱਤਾ ਇਹ ਦਾਹ ਲਿਖੀ ਗਈ ਹਨ। ਉਹਨਾਂ ਦਾਹ 'ਚੋਂ ਹਿੱਕ ਟੀਵੇ ਅਤੇ ਪਿੱਛੇ ਨੌ ਰਹਿ ਵੈਨੀਆਂ, ਹਾਂਜੀ ਲੱਗਾ ਵੀ ਕੁਝ ਨਹੀਂ ਅਤੇ ਨੌ ਆਪਣੇ ਖਾਤੇ 'ਚ ਪਾ ਲਈ ਹਨ। ਨਬੀ ਦਾ ਪੁੱਤਰ ਫਰਮਾਉਂਦੇ ਜਿਸ ਹੁਕਮ ਦਿੱਤਾ ਹੈ ਮੈਂ ਉਸਦੀ ਸ਼ਰੀਅਤ ਦਾ ਪੰਜਵਾਂ ਜਾ ਨਸ਼ੀਨ ਹਾਂ, ਪਹਿਲੇ ਕੰਮ ਦੀ ਬੁਨਿਆਦ ਵੇਖ ਹਲਾਲ ਹੈ ਜਾਂ ਹਰਾਮ ਹੈ। ਅਗਰ ਇਹ ਹਲਾਲ ਮਿਲ ਗਏ ਜੀ ਤਾਂ ਬੁਨਿਆਦ ਹਲਾਲ ਹੋਵੇ ਹਾਂਜੀ
ਅਤੇ ਫਿਰ ਜਿਹੜਾ ਕਰਦਾ ਵੈਸੇ ਉਹਦੇ 'ਚ ਬਰਕਤ ਪੈਂਦੀ ਵੈਸੇ, ਜਿਹੜਾ ਵੀ ਕਰਸੇ ਕਮਾ ਸਹੀ ਮਗਰ ਹਲਾਲ ਕਰਕੇ। ਬੇਵਾ ਦੇ ਮਾਲ 'ਤੇ ਕਬਜ਼ਾ ਹੋਵੇ, ਯਤੀਮ ਦਾ ਹੱਕ ਖਾਧੀ ਵੱਧੋ ਮੈਂ, ਨਮਾਜ਼ਾਂ ਢੇਰ ਵੀ ਪੜ੍ਹੇ ਤਾਂ ਕੀ ਫਾਇਦਾ, ਰੋਜ਼ੇ ਸਾਰੀ ਜ਼ਿੰਦਗੀ ਦੇ ਰੱਖੇ ਤਾਂ ਕੀ ਫਾਇਦਾ। ਉਹ ਇਬਾਦਤ ਕਰ ਮਗਰ ਇੰਝ ਦੀ ਕਰ ਜਿਵੇਂ ਮਾਲਕ ਚੰਦ, ਅਤੇ ਇਬਾਦਤ ਵੀ ਉਹ ਜਿਹਦੇ 'ਚ ਹੱਕ ਹੋਵੇ। ਤਵਜੋ ਕਰਿਆ ਹੈ, ਸੁਲਤਾਨ ਉਲ ਅੰਬੀਆ ਨੇ ਹੱਕ ਦੇ ਬਾਰੇ 'ਚ ਇਰਸ਼ਾਦ ਨਹੀਂ ਫਰਮਾਇਆ, ਅਲ ਹੱਕ ਮਾ ਅਲੀਯਨ ਵਾ ਅਲੀਯਨ ਮਾ ਅਲ ਹੱਕ, ਹੱਕ ਅਲੀ ਕੇ ਸਾਥ ਹੈ ਔਰ ਅਲੀ ਹੱਕ ਕੇ ਸਾਥ ਹੈ। ਗੱਲ ਇੱਥੇ ਨਬੀ ਮੁਕਾਈ ਨਹੀਂ, ਦੁਆ ਦੇ ਹੱਥ 'ਚ ਆ ਕੇ ਆਖਣ ਮੇਰਾ ਅੱਲਾ ਹੱਕ ਨੂੰ ਉਸ ਪਾਸੇ ਮੋੜ ਦੇ ਜਿਹੜੇ ਪਾਸੇ ਅਲੀ ਮੁੜ ਜਾਏ। ਨੂਰ ਵਾਲਾ ਲਿਓ ਜਿਹੜਾ ਅੱਗੇ ਚੱਲੇ ਉਸਨੂੰ ਇਮਾਮ ਆਦਿਨ, ਜਿਹੜਾ ਪਿੱਛੇ ਚੱਲੇ ਉਸਨੂੰ ਮਾਮੂਨ ਆਦਿਨ। ਹਾਂਜੀ, ਰਸੂਲ ਇਹ ਨਹੀਂ ਆਖਿਆ ਬਈ ਜਿਹੜੇ ਪਾਸੇ ਹੱਕ ਵੰਜੇ ਉਸ ਪਾਸੇ ਅਲੀ ਨੂੰ ਮੋੜ, ਫਰਮਾਇਆ ਜਿਹੜੇ ਪਾਸੇ ਅਲੀ ਮੁੜੇ ਉਸ ਪਾਸੇ ਹੱਕ ਨੂੰ ਮੋੜ। ਹੱਕ ਅਲੀ ਦਾ ਇਮਾਮ ਨਹੀਂ, ਅਲੀ ਹੱਕ ਦਾ ਇਮਾਮ ਹੈ। ਹੈਦਰੀ, ਇਸ ਦਾ ਮਕਸਦ ਹੈ ਅਲੀ ਅੱਗੇ ਹੋਵੇ ਅਤੇ ਹੱਕ ਪਿੱਛੇ ਹੋਵੇ ਅਤੇ ਹੱਕ ਹੈ। ਮੈਂ ਬੰਦੇ ਪੀਰੀ ਦਵਾਨ ਸਾਹਿਬ ਜੀ, ਰਾਜ ਸਾਹਿਬ, ਮੈਂ ਬੰਦੇ ਵੇਖੇ ਹੋਣ, ਮਲਿਕ ਸਾਹਿਬ ਜਿਹੜੇ ਹਾਲਾਂ ਤੱਕ ਸਿਰ ਵੀ ਨਹੀਂ ਹਿਲਾ ਸਕੇ, ਹੋ ਸਕਦੇ ਇਸ ਜੁਮਲੇ 'ਤੇ ਉਹਨਾਂ ਦਾ ਸਾਰਾ ਹੱਲ ਪਵੇ। ਮਿੰਬਰ ਆਲ ਮੁਹੰਮਦ ਇੱਜ਼ਤ ਦੀ ਕਸਮ ਹੈ ਡਾਕਟਰ ਸਾਹਿਬ, ਮੈਂ ਨੱਕੀ ਨਾਲ ਪੜ੍ਹਿਆ ਸਾਦਾਤੋ ਮੋਮਨੀਨ, ਮੈਂ ਤੁਹਾਡੇ ਸਾਹਮਣੇ ਮਿੰਬਰ ਨੂੰ ਗਵਾਹ ਬਣਾ ਕੇ ਜੀ ਉੱਚੀ ਆਵਾਜ਼ ਨਾਲ ਗੁਜ਼ਾਰਿਸ਼ ਕਰਨਾ ਚਾਹੁੰਦਾ, ਹੱਕ ਪਿੱਛੇ ਹੋਵੇ ਅਤੇ ਹੱਕ ਹੈ। ਮੈਂ ਕੋਸ਼ਿਸ਼ ਸੁਣਨ ਵਾਸਤੇ ਪਿਆ ਕਰਦਾ ਜਿਹੜੇ ਹਾਲਾਂ ਤੱਕ ਜ਼ਬਾਨ ਨਹੀਂ ਹਿਲਾ ਸਕੇ, ਸਰ ਨਹੀਂ ਹਿਲਾ ਸਕੇ, ਹੋ ਸਕਦਾ ਇਸ ਜੁਮਲੇ ਤੋਂ ਉਹਨਾਂ ਦਾ ਸਰ ਹੱਲੇ, ਹੋ ਸਕਦਾ ਜ਼ਬਾਨ ਵੀ ਹੱਲ ਪਵੇ। ਹੱਕ ਪਿੱਛੇ ਹੋਵੇ, ਅਲੀ ਦੇ ਪਿੱਛੇ ਹੋਵੇ ਅਤੇ ਹੱਕ ਹੈ। ਅਗਰ ਇੱਕ ਕਦਮ ਵੀ ਅਲੀ ਤੋਂ ਅੱਗੇ ਹੋਵੇ ਜਿਹੜੇ ਹੱਕ, ਹੱਕ ਹੀ ਨਹੀਂ। ਇਹ ਖਿਆਲ ਤੁਹਾਨੂੰ, ਯਾਨੀ ਅਲੀ ਦੇ ਅੱਗੇ ਹੋਵੇ ਤਾਂ ਫਿਰ ਹੱਕ, ਹੱਕ ਪਿੱਛੇ ਹੈ ਅਤੇ ਹੱਕ ਹੈ। ਅਤੇ ਜੇ ਇੱਕ ਕਦਮ ਵੀ ਅਲੀ ਤੋਂ ਅੱਗੇ ਵੱਧ ਗਿਆ ਤਾਂ ਵੀ ਜਿਹੜੇ ਆਪ ਹੱਕ ਨਹੀਂ, ਫਿਰ ਹੱਕ ਦੱਸਣਾ ਕੀ, ਹੱਕ ਪਹੁੰਚਾਉਣਾ ਕੀ। ਤਵੱਜੋ ਹੈ ਮੇਰੇ ਪਾਸ, ਤਵੱਜੋ ਕਰਿਆ ਜੀ। ਹੱਕ ਅੱਛਾ, ਇਹ ਜਿਹੜਾ ਬੰਦਾ ਅਸਾਂ ਕਬਰ 'ਚ ਲਿਟੈਂਦੇ ਹਾਂ ਜੀ, ਕਬਰ 'ਚ ਲਿਟਾ ਕੇ ਇੱਕ ਨੌਜਵਾਨ ਕਬਰ 'ਚ ਲੈ ਕੇ ਮੋਢੇ ਨੱਪ ਕੇ, ਹਾਂਜੀ ਤਰੇ ਵਾਰ ਯਾਦ ਦਿੰਦਾ ਜੀ, ਇਸਮਾ ਇਫਹਮ ਸੁਣ ਅਤੇ ਸਮਝ। ਹੁਣ ਕੁਝ ਬੰਦੇ ਐਸੇ ਨੇ ਜਿਨ੍ਹਾਂ ਦਾ ਮੇਰਾ ਵੀ ਦਿਲ ਕਰਦਾ ਵਾ ਮਿੰਬਰ ਛੋੜ ਕੇ ਮੈਂ ਵੀ ਵੰਜ ਕੇ ਉਹਨਾਂ ਦਾ ਮੋਢਾ ਹਿਲਾ ਕੇ ਆਖਾਂ ਇਸਮਾ ਇਫਹਮ। ਅਬ ਜ਼ਰੂਰੀ ਤਾਂ ਨਹੀਂ ਨਾ ਉਹ ਕਬਰ 'ਚ ਹੀ ਬੰਦਾ ਮੋਢਾ ਹਿਲਾਵੇ, ਮਜਲਿਸ ਵੀ ਜੀ ਹਿਲਾ ਸਕਦਾ ਹੈ ਨਾ ਬੰਦਾ, ਕੀ ਖਿਆਲ ਹੈ ਤੁਹਾਡਾ। ਚਲੋ ਅੱਲਾ ਤੁਹਾਨੂੰ ਸਿਹਤ ਦੇਵੇ, ਸਲਾਮਤੀ ਹੋਵੇ, ਇੱਥੇ ਤਾਂ ਆਪਣੇ ਮੋਢੇ ਆਪ ਹੀ ਹਿਲੈਂਦੇ ਰਹੋ। ਕਬਰ 'ਚ ਤਾਂ ਚਲੋ ਜ਼ਹਿਰਨ ਮੁਹਤਾਜੀ ਹੋ ਸੀ ਨਾ, ਹਿਲਾ ਸਕਦੇ ਹੋਵੇ, ਕਿਸਾ ਹਿਲਾਵਣ ਇਸਮਾ ਇਫਹਮ ਤਰੇ ਵਾਰੀ ਆਖੇ। ਇਹ ਫਿਰ ਤਲਕੀਨ ਪੜ੍ਹਨ ਵਾਲਾ ਢੇਰ ਸਾਰੀਆਂ ਬਾਤਾਂ ਕਰਦਾ, ਉਹ ਗੱਲਾਂ ਸਾਰੀਆਂ ਤੁਸੀਂ ਪਹਿਲੀ ਤਲਕੀਨ ਹੀ ਸੁਣਦੇ ਹੋ, ਦੂਜੇ ਦੇ ਟਾਈਮ ਉਲਮਾਏ ਕਰਾਮ ਥੋੜ੍ਹੇ ਜਿਹੇ ਦੂਰ ਹਟਾ ਛੱਡਦੇ ਹਨ। ਹਾਂਜੀ, ਅਤੇ ਇਕੱਲਾ ਪੜ੍ਹਨ ਵਾਲਾ ਪੜ੍ਹਦਾ ਖਲੋਂਦਾ। ਹਾਂਜੀ, ਉਹਦੇ 'ਚ ਤੌਹੀਦ ਦਾ ਜ਼ਿਕਰ ਹੁੰਦਾ, ਰਸੂਲ ਦਾ ਜ਼ਿਕਰ ਹੁੰਦਾ, ਅਹਿਮਾ ਦਾ ਜ਼ਿਕਰ ਹੁੰਦਾ, ਕਿਤਾਬ ਦਾ ਦੱਸਿਆ ਵੈਂਦਾ ਵਾ ਤੇਰੀ ਕਿਤਾਬ ਕਿਹੜੀ ਹੈ, ਕਾਬੇ ਦਾ ਦੱਸਿਆ ਵੈਂਦਾ ਤੇਰਾ ਕਿਬਲਾ ਕਿਹੜਾ, ਹਾਂਜੀ ਰਸੂਲ ਦਾ ਦੱਸਿਆ ਵੈਂਦਾ ਤੇਰਾ ਨਬੀ ਕਿਹੜਾ। ਇਹ ਸਾਰੀਆਂ ਗੱਲਾਂ ਤਲਕੀਨ ਹੈ। 14 ਦਾ ਜ਼ਿਕਰ ਵੀ ਉਸ 'ਚ ਮੌਜੂਦ ਹੁੰਦਾ। ਤਵੱਜੋ ਕਰਿਆ ਹੈ, ਇਹ ਅਸਾਂ ਮੋਢਾ ਕਿਉਂ ਹਲੈਂਦੇ ਹਾਂ ਮਰਨ ਵਾਲੇ ਦਾ। ਪੜ੍ਹੇ ਲਿਖਿਆ ਬਾਪ ਬੈਠੇ ਹੋ ਮਾਵਾਂ ਦੀਆਂ ਜੁਹਲੀਆਂ ਦੇ ਆਜ਼ਾਦਾਰ ਹੋ, ਕੋਈ ਐਸੀ ਬਾਤ ਨਹੀਂ ਜਿਹੜੀ ਤੁਹਾਡੇ ਤੱਕ ਨਾ ਪਹੁੰਚੀ ਹੋਵੇ। ਨੀਂਦਰ ਦੀਆਂ ਉਲਮਾ ਨੇ ਤਰੇ ਕਿਸਮਾਂ ਲਿਖੀਆਂ, ਇਹ ਆਖਰੀ ਕਿਸਮ ਹੈ ਸਕੂਨ ਵਾਲੀ, ਇਤਮਿਨਾਨ ਵਾਲੀ ਨੀਂਦਰ।
ਔਰ ਇਤਮਿਨਾਨ ਵਾਲੀ ਨੀਂਦਰ ਦੇ ਬਾਰੇ 'ਚ ਹੁਕਮ ਹੈ ਵੀ ਜਿਹੜਾ ਇਤਮਿਨਾਨ ਦੀ ਨੀਂਦਰ ਸੁੱਤਾ ਪਿਆ ਹੋਵੇ ਉਹਦੇ ਮੋਢੇ 'ਤੇ ਹੱਥ ਰੱਖ ਕੇ ਥੋੜ੍ਹਾ ਜਿਹਾ ਉਸਨੂੰ ਹਰਕਤ ਦਿਓ, ਉਸ ਵੇਲੇ ਉਸਦੀ ਅੱਖ ਖੁੱਲ੍ਹ ਵੰਜੇ। ਇਹ ਜਿਹੜਾ ਕਬਰ 'ਚ ਸਾਡਾ ਨੌਜਵਾਨ ਲੈ ਕੇ ਉਹਦੇ ਮੋਢਿਆਂ ਨੂੰ ਹਰਕਤ ਦਿੰਦਾ ਹੈ ਅਤੇ ਉੱਤੇ ਪੜ੍ਹਨ ਵਾਲਾ ਬਿਆਨ ਕਰਦਾ ਇਸਮਾ ਇਫਹਾਮ, ਉਹ ਹਰਕਤ ਦਿੰਦਾ ਹੈ, ਇਸ ਦਾ ਮਕਸਦ ਇਹ ਮਿੱਠੀ ਨੀਂਦਰ ਸੁੱਤਾ ਪਿਆ ਹੁੰਦਾ ਹੈ ਅਤੇ ਅਸਾਂ ਉਸਦਾ ਮੋਢਾ ਹਿਲਾ ਕੇ ਆਉਂਦੇ ਹਾਂ, ਉੱਠ 14 ਦੀ ਕਚਹਿਰੀ ਦੇ ਲੱਗਣ ਦਾ ਵੇਲਾ ਹੋ ਗਈ। 14 ਦੀ ਕਚਹਿਰੀ ਦੇ ਲੱਗਣ ਦਾ ਵੇਲਾ। ਇਹ ਕਬਰ ਜਿੱਦਾਂ ਜਿੱਦਾਂ ਇਮਾਨ ਹੈ ਉੱਦਾਂ ਹੈ ਅਤੇ ਜਿੱਦਾਂ ਨਹੀਂ, ਸਾਡਾ ਯਕੀਨ ਹੈ ਵੀ ਸਾਡੀ ਕਬਰ 'ਚ 14 ਆਉਣੇ ਅਤੇ ਜਿੱਦਾਂ ਨਹੀਂ ਯਕੀਨ ਖਸਮਾਂ ਦਾ ਸਿਰ ਖਾਏ ਅਸਾਂ ਉਹਨਾਂ ਦੇ ਕੋਲ ਮਨਵਾਵਣਾ। ਸਾਡਾ ਯਕੀਨ ਹੈ ਵੀ ਸਾਡੀ ਕਬਰ 'ਚ 14 ਤਸ਼ਰੀਫ ਲੈ ਆਉਣ ਅਤੇ ਵਾ ਜਿਸ ਵੇਲੇ 14 ਕਬਰ 'ਚ ਤਸ਼ਰੀਫ ਲੈ ਆਉਂਦੇ ਨੇ ਅਤੇ ਫਿਰ ਮੈਂ ਗੁਜ਼ਾਰਿਸ਼ ਕਰਦਾ ਰਹਿੰਦਾ ਬਸ ਜਿਹੜੇ ਪਹਿਲੀ ਰਾਤ ਦੇ ਤੇਰੀ ਕਬਰ ਦੇ ਜ਼ਾਮਿਨ ਨੇ, ਕਮ ਅਜ਼ ਕਮ ਬੰਦੇ ਨੇ ਪੁੱਤਰਾਂ ਹਰ ਇੱਥੇ ਤੁਰਾਂ ਦੇ ਨਾਲ ਮੁਖਲਸ ਹੋ ਜਾ, ਜਿਹਨਾਂ ਤੇਰੀ ਰਾਤ ਦੀ ਪਹਿਲੀ ਰਾਤ ਦੀ ਜ਼ਮਾਨਤ ਜਿਹਨਾਂ ਦੇ ਖਾਤੇ 'ਚ ਹੈ ਕਮ ਅਜ਼ ਕਮ ਇੱਥੇ ਉਹਨਾਂ ਦੇ ਨਾਲ ਤਾਂ ਮੁਖਲਸ ਹੋ ਜਾ। ਜਿਹੜੇ ਵੇਲੇ ਸਵਾਲ ਕਰਨ ਵਾਲੇ ਸਵਾਲ ਕਰ ਰਹੇ ਹੋਣੇ ਨਾ ਹਾਂਜੀ, ਅਤੇ ਖੁਦ ਅਹਿਮਾ ਬਿਆਨ ਕਰਦੇ ਪਏ ਉਸ ਦਿਨ ਜ਼ਿਆਦਾ ਜੁਰਤ ਨਾਲ ਜਜ਼ਬੇ ਨਾਲ ਜੋਸ਼ੀਲੇ ਅੰਦਾਜ਼ ਨਾਲ ਨਹੀਂ ਪੁੱਛਣਾ ਸਾਡੀ ਬਿਲਾ ਲੈ ਕੇ ਆਏ, ਜਿੱਥੇ ਥੋੜ੍ਹਾ ਜਿਹਾ ਕਮੀ ਬੇਸ਼ੀ ਹੋਈ ਮਾਲਕਾਂ ਪੂਰੀ ਕਰ ਦੇਵਣੀ, ਮਗਰ ਬੰਦਾ ਪਟੜੀਓ ਨਾ ਲੈ ਵੰਜੇ। ਜੇ ਅਗਰ ਮਾਲਕ ਏਡੀਆਂ ਮਿਹਰਬਾਨੀਆਂ ਕਰਦੇ ਨੇ ਤਾਂ ਏਡੇ ਕਰੀਮ ਮਾਲਕ ਹਨ, ਫਿਰ ਉਹਨਾਂ ਕਰੀਮਾਂ ਦੇ ਆਖੇ ਲੱਗ ਕੇ, ਕਿਉਂਕਿ ਅਮੀਰ ਅਲ ਮੋਮਨੀਨ ਫਰਮਾਇਆ ਮੈਦਾਨ ਏ ਮੈਸ਼ਰ 'ਚ ਮੇਰੇ ਵਾਸਤੇ ਵੈਸੇ ਜ਼ੀਨਤ ਬਣ ਕੇ ਆਵਿਆ ਹੈ ਵੈਸੇ ਆਰ ਨਾ, ਫਿਰ ਕੈਸੀ ਜ਼ਿੰਦਗੀ ਗੁਜ਼ਾਰਨੀ ਚਾਹੀਦੀ। ਘਬਰਾਹਟ ਤਾਂ ਤੁਹਾਡੇ 'ਤੇ ਮੇਰੇ ਖਿਆਲ ਤਾਰੀ ਹੋ ਸੀ, ਮੌਤ ਦਾ ਖੌਫ ਉਹਨਾਂ ਬੰਦਿਆਂ ਨਾ ਆਉਂਦਾ ਹੈ ਜਿੱਦਾਂ ਵਾਰਸ ਅਲੀ ਨਾ ਹੋਵੇ। ਹਾਂਜੀ, ਅਲੀ ਅਮੀਰ ਅਲ ਮੋਹਮਨੀਨ ਦੀ ਕਬਰ ਜ਼ਿਆਰਤ ਮੇਰਾਜ ਹੈ, ਇਹ ਅਸਾਂ ਮਰਦੇ ਹਾਂ ਅਤੇ ਸਨ ਕਬਰ 'ਚ ਅਮੀਰ ਅਲ ਮੋਹਮਨੀਨ ਦੀ ਜ਼ਿਆਰਤ, ਲੱਖਾਂ ਰੁਪਈਏ ਭਰ ਕੇ ਵਹਿੰਦੇ, ਕਰਬਲਾ ਗਿਆ, ਨਜਫ ਗਿਆ, ਸਾਮਰਾ ਗਿਆ, ਕਾਜ਼ਮੈਨ ਗਿਆ, ਮਸ਼ਦ ਗਏ, ਹਾਂਜੀ ਇਹ ਮੁਖਤਲਿਫ ਮਕਾਮਾਤ ਮੁਕੱਦਸ ਦੇ ਜਿਹੜੇ ਵੇਲੇ ਵਹਿੰਦੇ ਇਸ ਨੀਅਤ ਨਾਲ ਵਹਿੰਦੇ ਨਾ ਜੋ ਮਾਲਕਾ ਦੇ ਬੂਹੇ 'ਤੇ ਗਿਆ, ਇਹ ਲੱਖਾਂ ਰੁਪਈਏ ਭਰ ਕੇ ਤੂੰ ਵਹਿੰਦਾ ਖੜੇ ਅਤੇ ਇਸ ਗੱਲ ਦਾ ਯਕੀਨ ਹੈ ਤੈਨ ਬਤੈਨ ਮਿਲੇ ਨਾ। ਉਹ ਮਾਲਕਾਂ ਨਾਲ ਮੁਲਾਕਾਤ ਨਹੀਂ, ਮਾਲਕਾਂ ਦੀਆਂ ਜ਼ਰੀਆਂ ਦੀ ਜ਼ਿਆਰਤ ਹੈ। ਸਾਡੇ ਚਿਤਨੀ ਰੂਹਾਨੀਅਤ ਕਦਮ ਪਰ ਸਾਡੇ ਸਲਾਮ ਦਾ ਜਵਾਬ ਦੇਣ, ਸਾਡੇ 'ਚੋਂ ਰੂਹਾਨੀਅਤ ਤਿਤਲੀ ਕਦੇ ਹਾਂਜੀ ਭੈਣ ਬਿਲ ਮੁਸਾਫਾ ਸਾਡੇ ਨਾਲ ਗੁਫਤਗੂ ਕਰਨ, ਕਈ ਐਸੇ ਜ਼ਹਿਰ ਵੀ ਹਨ ਜਿਨ੍ਹਾਂ ਦੇ ਸਲਾਮ ਦੇ ਜਵਾਬ ਵੀ ਦਿੱਤੇ ਨਾ, ਬਿਲ ਮੁਸਾਫਾ ਉਹਨਾਂ ਦੇ ਮਸਲੇ ਵੀ ਹੱਲ ਕੀਤੇ ਨਾ, ਮਗਰ ਸਾਡੇ 'ਚੋਂ ਪਾਵਰ ਤਾਕਤ ਨਹੀਂ। ਪਤਾ ਨਹੀਂ ਕਿਤਨਾ ਮੇਰਾ ਸਾਥ ਦੇ ਸੋ ਜੁਮਲੇ ਦੇ ਬਾਅਦ, ਲੱਖਾਂ ਰੁਪਈਏ ਭਰ ਕੇ ਜਿੱਥੇ ਵਹਿੰਦੇ ਉੱਥੇ ਸਿਰਫ ਜ਼ਰੀਆਂ ਦੀ ਜ਼ਿਆਰਤ ਹੈ, ਫਿਰ ਉਹਦੇ ਵਾਸਤੇ ਵੀ ਕੁਝ ਕਰ ਲਏ ਜਿੱਥੇ 14 ਖੁਦ ਤਸ਼ਰੀਫ ਲੈ ਆਉਂਦੇ ਨਾ। ਕਬਰ ਦੀ ਪਹਿਲੀ ਰਾਤ 14 ਖੁਦ ਤਸ਼ਰੀਫ ਲਿਆ ਸਨ। ਇੱਕ ਸਲਵਾਤ ਪੜੋਖਣ ਦਾ ਪਿਛਾ ਨਹੀਂ ਨਾਲ, ਅੱਲਾਹੁਮਾ ਸੱਲ ਅਲਾ ਮੁਹੰਮਦ ਵਾਲ ਮੁਹੰਮਦ ਵਾਜਿਲ ਫਰਾਜਾਲ। ਘਬਰਾਏ ਤਾਂ ਨਹੀਂ ਬੈਠੇ ਜੀ, ਬਸ ਮੈਂ ਮੁਕਾ ਛੱਡੀਏ ਤੁਹਾਡੀਆਂ ਜ਼ਹਿਮਤਾਂ ਮੁਕਹਿੰਦਾ ਪਿਓ। ਇਹ ਕਬਰ ਜਿਹੜੇ ਵੇਲੇ ਮਈਅਤ ਨੂੰ ਲਿਟਾਈ ਦੇ ਨਾ ਜੀ, ਸਾਰਿਆਂ ਤੋਂ ਪਹਿਲਾ ਸਵਾਲ ਹਾਂਜੀ ਕੀਤਾ ਵੰਦੇ ਮਨ ਰੱਬੋ ਕਾ, ਤੇਰਾ ਰੱਬ ਕੌਣ, ਨਹੀਂ ਪੁੱਛਿਆ ਵੈਣਾ ਤੇਰੇ ਮੁਰੱਬੇ ਕਿਤਨੇ ਨੇ,
ਤੇਰੀਆਂ ਕੋਠੀਆਂ ਕਿਧਰੀਆਂ ਨੇ, ਤੇਰੀਆਂ ਕਾਰਾਂ ਕਿਧਰੀਆਂ ਨੇ, ਤੇਰੇ ਪੁੱਤਰ ਕਿਤਨੇ ਨੇ? ਜੀ ਨਹੀਂ ਪੁੱਛਿਆ ਵੈਣੇ, ਨਹੀਂ ਪੁੱਛਿਆ ਵੈਣੇ, ਨਮਾਜ਼ਾਂ ਪੜ੍ਹੀਆਂ ਨਹੀਂ, ਕਿਤਨੀਆਂ ਪੜ੍ਹੀਆਂ ਨਹੀਂ, ਕਿਤਨੀਆਂ ਕਜ਼ਾ ਕਰਕੇ ਆ? ਨਹੀਂ ਪੁੱਛਿਆ ਵੈਣੇ, ਬਾ ਹਜ ਤੇਰੇ 'ਤੇ ਵਾਜਬ ਆਈ, ਹਜ ਕਿਉਂ ਨੂੰ ਕੀਤਾ? ਕੋਈ ਅਮਲ ਦਾ ਨਹੀਂ ਪੁੱਛਿਆ ਵੈਣੇ, ਮੈਂ ਗਰੰਟੀ ਨਾਲ ਆਖ ਰਿਹਾ, ਮੈਂ 14 ਗਵਾਹ ਬਣਾ ਕੇ ਆਖ ਰਿਹਾ, ਸਾਡਾ ਤੋਂ ਮੋਮਨੀਨ ਪਹਿਲਾ ਕਬਰ ਏ ਸਵਾਲ, ਮਨ ਰੱਬੋ ਕ ਤੇਰਾ ਰੱਬ ਕੌਣ ਹੈ, ਇਹ ਪਹਿਲਾ ਸਵਾਲ ਕਬਰ 'ਚ। ਇਹ ਦਰਮਿਆਨ ਵਾਲੇ ਮੈਂ ਸਾਰੇ ਹਿੱਸੇ ਛੁੜੇ ਨਾ, ਫਿਰ ਮੈਦਾਨ ਏ ਮਹਿਸ਼ਰ ਜਿਹੜੇ ਵੇਲੇ ਸੱਜਣੇ, ਪੂਰੀ ਕਾਇਨਾਤ ਦਾ ਰਹਿਣ ਜਹਾਨ ਸ਼ੀਆ ਸੁਨੀ ਦਿਓ ਬੰਦੀ ਅਹਿਲੇ ਹਦੀਸ, ਹਾਂਜੀ ਇਹ ਪੂਰੀ ਕਾਇਨਾਤ ਜਿਹੜੇ ਵੇਲੇ ਇਕੱਠੀ ਹੋਣੀ ਹੈ, ਅਤੇ ਪੂਰੀ ਕਾਇਨਾਤ ਦੇ ਇਨਸਾਨ ਮੈਦਾਨ ਏ ਮਹਿਸ਼ਰ ਜਿਹੜੇ ਵੇਲੇ ਅੱਲਾ ਇਕੱਠੇ ਕਰਨੇ ਨੇ, ਉਸ ਵੇਲੇ ਸਾਰਾ ਕੁਝ ਮੁਕੰਮਲ ਹੋ ਸੀ ਜੀ। ਨਮਾਜ਼ ਵਾਲੀ ਨੇ ਨਮਾਜ਼ ਮੁਕੰਮਲ, ਰੋਜ਼ਿਆਂ ਵਾਲੇ ਦੇ ਰੋਜ਼ੇ ਮੁਕੰਮਲ ਹੈ, ਜਿਹੜੇ ਵੇਲੇ ਸਾਰਾ ਕੁਝ ਲੈ ਕੇ ਅਤੇ ਜੰਨਤ ਵਾਲੇ, ਜੰਨਤ ਵਾਲੇ ਪਾਸੇ, ਅਤੇ ਜਿਨ੍ਹਾਂ ਨੂੰ ਜਹਾਨਮ ਵਿੱਚ ਸੱਟਣਾ ਹਨ ਉਹਦੇ ਟੁਰ ਜਾਵੇਣੇ, ਉਸ ਵੇਲੇ ਆਵਾਜ਼ ਦੇ ਤੌਹੀਦ ਹੋਣੀ ਹੈ, ਵਾਕਿਫੂ ਹੋ ਮਿੰਨਾ ਹੋ ਮਸਲੂਨ, ਇਹਨਾਂ ਨੂੰ ਰੋਕੋ, ਇਹਨਾਂ ਦੇ 'ਤੇ ਇੱਕ ਸਵਾਲ ਹਾਲਾਂ ਬਾਕੀ ਹੈ। ਪਹਿਲਾ ਸਵਾਲ ਕਬਰ 'ਚ ਮਨ ਰੱਬੋ ਕਹ, ਅਤੇ ਆਖਰੀ ਸਵਾਲ ਮੈਦਾਨ ਏ ਮਹਿਸ਼ਰ 'ਚ ਨਮਾਜ਼, ਰੋਜ਼ਾ, ਹਜ, ਜ਼ਕਾਤ, ਤੌਹੀਦ ਔਰ ਰਸਾਲਤ ਦਾ ਨਹੀਂ ਲਿਆ। ਕੁਰਾਨ ਤਾਂ ਮੈਂ ਨਿਆਂ ਦਿੰਦਾ, ਬਾਬੁਲ ਹਵਾਈ ਦੇ ਝੂਲੇ 'ਤੇ ਮੇਰਾ ਹੱਥ ਹੈ, ਅਗਰ ਕੁਰਾਨ 'ਚ ਨਾ ਹੋਏ ਮੈਂ ਆਪਣਾ ਖੂਨ ਲਿਖ ਕੇ ਦੇਣਾ, ਕਿਸੇ ਚੌਕ 'ਤੇ ਗੋਲੀ ਮਾਰ ਮੈਂ ਝੱਲਣ ਵਾਸਤੇ ਤਿਆਰ ਹਾਂ। ਤੂੰ ਨਾ ਮੰਨੇ ਤੇਰਾ ਆਪਣਾ ਨਸੀਬ, ਮੁਕੱਦਰ ਦੀ ਬਾਤ ਏ, ਸਭ ਤੂੰ ਆਖਰ 'ਤੇ ਜਿਹੜਾ ਸਵਾਲ ਹੋਣਾ ਹੈ, ਨਮਾਜ਼ ਰੋਜ਼ੇ ਦਾ ਨਹੀਂ, ਅੱਲਾ ਜਿਹੜੇ ਵੇਲੇ ਆਖਣੇ ਨਾਲ ਰੋਕੋ, ਇਹਨਾਂ ਦੇ 'ਤੇ ਇੱਕ ਸਵਾਲ ਕਰਨਾ ਹੈ, ਅਤੇ ਸ਼ੀਆ ਸੁਨੀ ਉਲਮਾ ਨੇ ਉਹ ਸਵਾਲ ਦੀ ਤਸ਼ਰੀਹ ਲਿਖੀ ਏ, ਉਹ ਨਮਾਜ਼ ਰੋਜ਼ੇ ਦਾ ਸਵਾਲ ਨਹੀਂ, ਵਿਲਾਇਤ ਅਲੀ ਯਬਨ ਅਬੀ ਤਾਲਬ ਦਾ ਸਵਾਲ ਹੋਣਾ। ਸਲਾਮਤ ਮਾਲਕ ਇੱਜ਼ਤ ਨੈੱਟ ਭਰੇ ਆ ਪਏ ਸੁਨੀ ਉਲਮਾ ਦੀਆਂ ਤਕਰੀਰਾਂ ਨਾਲ, ਜੀ ਅਲੀ ਅਮੀਰ ਅਲ ਮੁਹਮਨੀਨ ਦੀ ਵਿਲਾਇਤ ਪੁੱਛੀ ਵੈਣੀ ਹੈ ਮੈਦਾਨ ਏ ਮਹਿਸ਼ਰ, ਸਭ ਤੂੰ ਆਖਰ 'ਤੇ। ਇਸ ਦਾ ਮਕਸਦ ਇਹ ਬਈ, ਸਭ ਤੂੰ ਆਖਰ 'ਤੇ ਜਿਹੜੀ ਚਾਹੇ ਪੁੱਛੀ ਵੈਣੀ ਹੈ, ਅਗਰ ਉਹ ਕਿੱਸਾ 'ਚ ਹੋਈ ਤਾਂ ਜੰਨਤ ਉਸ ਵੇਲੇ ਵੀ ਉਹਦੇ 'ਤੇ ਵਾਜਬ, ਅਤੇ ਵਾ ਜਿਸ ਦੀ ਵਜ੍ਹਾ ਤੂੰ ਜੰਨਤ ਹੈ ਬੰਦਾ ਉਹਨਾਂ ਨਾਲ ਤਾਂ ਮੁਖਲਸ ਹੋ ਜਾਏ। ਅਲੀ ਅਮੀਰ ਅਲ ਮੁਹਮਨੀਨ ਜਿਹੜੇ ਵੇਲੇ ਕੂਫੇ 'ਚ ਮੇਰੇ ਆਕਾ ਦੀ ਸ਼ਾਹੀ ਆਈ ਹੈ ਨਾ, 35 ਹਿਜਰੀ ਦੇ 9 ਮਹੀਨੇ ਗੁਜ਼ਰ ਚੁੱਕੇ ਆ, 3 ਮਹੀਨੇ 35 ਹਿਜਰੀ ਦੇ ਬਾਕੀ ਆ, 36 ਤੋਂ 40 ਸਾਲ ਜੀ, 40 ਹਿਜਰੀ ਤੱਕ ਮੇਰੇ ਇਮਾਮ ਨੇ, ਇਹ 4 ਸਾਲ 3 ਮਹੀਨੇ ਜ਼ਹਿਰਨ ਅਲੀ ਅਮੀਰ ਅਲ ਮੁਹਮਨੀਨ ਨੇ ਕੂਫੇ 'ਚ ਹਕੂਮਤ ਕੀਤੀ, ਜ਼ਹਿਰਨ ਹਕੂਮਤ ਅਮੀਰ ਅਲ ਮੁਹਮਨੀਨ ਦੀ ਕੂਫੇ 'ਚ 4 ਸਾਲ 3 ਮਹੀਨੇ ਆ। ਇਹ ਜਿਹੜੇ ਵੇਲੇ ਮੇਰੇ ਆਕਾ ਨੇ ਜ਼ਹਿਰਨ ਨਾਂ ਨੇ ਹਕੂਮਤ ਸੰਭਾਲੇ ਨਾ ਕੂਫੇ, ਅਤੇ ਅਮੀਰ ਅਲ ਮੁਹਮਨੀਨ ਨੇ 17 ਪੁੱਤਰਾਂ ਨੂੰ ਬੁਲਾ ਕੇ ਫਰਮਾਇਆ, ਹਸਨ ਬੇਟਾ ਜਾਓ ਮੇਰੀਆਂ ਧੀਆਂ ਨੂੰ ਕੂਫੇ ਲੈ ਆਓ, ਆ ਦੇਖਣ ਬਾਬਾ ਕਿਵੇਂ ਵਸਦਾ ਪਿਆ, ਮੇਰੀਆਂ ਧੀਆਂ ਮੇਰੀ ਸ਼ਾਹੀ ਆ ਕੇ ਦੇਖਣ। ਸ਼ੀਆ ਸੁਨੀ ਸਦਾਤ ਮੁਹਮਨੀਨ ਅਮੀਰ ਅਲ ਮੁਹਮਨੀਨ ਤਰਤੀਬ ਦੱਸੀਏ, ਮੇਰੀਆਂ ਧੀਆਂ ਸਫ਼ਰ ਕਦੀ ਨਹੀਂ ਕੀਤਾ, ਇਹ ਜ਼ਿੰਦਗੀ ਦਾ ਪਹਿਲਾ ਸਫ਼ਰ ਮੇਰੀ ਆਲੀਆ ਕਰਨਾ ਹੈ, ਮੇਰੀ ਆਲੀਆ ਨੇ ਕਿਸ ਅੰਦਾਜ਼ ਨਾਲ ਨਾਨੇ ਦੇ ਸ਼ਹਿਰ 'ਚੋਂ ਮੇਰੇ ਸ਼ਹਿਰ ਤੱਕ ਲੈ ਆਉਣਾ। ਅਮੀਰ ਅਲ ਮੁਹਮਨੀਨ ਪੁੱਤਰਨ ਤਰਤੀਬ ਦਿੱਤੀ, ਤਫਸੀਲ ਦਾ ਵਕਤ ਨਹੀਂ, ਮੈਂ ਕਰੀਬ ਤੋਂ ਦੋ ਵੈਣ ਕਰਨੇ। ਸਾਦਾਤ ਮੁਹਮਨੀਨ ਸਰਕਾਰੇ ਹਸਨ ਮੁਸਤਫਾ ਅਲੈਹਿ ਸਲਾਤੁ ਵਸਲਾਮ ਭਰਾਵਾਂ ਨਾਲ ਲੈ ਕੇ ਗਏ, ਬਹਿਣਾ ਦੇ ਮੁਕੱਦਸ ਮਹਿਮਲ ਲੈ ਕੇ, ਜਿਹੜੇ ਵੇਲੇ ਬਾਬੇ ਦੀ ਸ਼ਾਹੀ ਦੇ ਬਾਹਰੋਂ ਆਏ ਨਾ, ਅਤੇ ਬਹਿਣਾ ਦੇ ਮਾਮਲ ਬਹਾ ਕੇ ਬਾਬੇ ਅਮੀਰੇ ਕਾਇਨਾਤ ਨੂੰ
ਅਮੀਰ ਦੇ ਅਮੀਰ ਪੁੱਤਰ ਇਤਲਾਹ ਦਿੱਤੀ, ਧੀਆਂ ਦੇ ਮਾਮਲ ਪਹੁੰਚ ਚੁੱਕੇ ਨੇ। ਮੇਰੇ ਇਮਾਮ ਨੇ ਕੂਫੇ 'ਚ ਐਲਾਨ ਕਰਾਇਆ, ਹਰ ਕੋਈ ਘਰਾਂ ਚਲੇ ਜਾਓ, ਬਾਹਰ ਕੋਈ ਨਾ ਆਵੇ, ਬਾਜ਼ਾਰ ਬੰਦ ਕਰ ਦਿਓ, ਦੁਕਾਨਾਂ ਬੰਦ ਹੋ ਵੰਜਣ, ਬੱਚੇ ਤੋਂ ਬਜ਼ੁਰਗ ਨੌਜਵਾਨ ਕੋਈ ਬਾਜ਼ਾਰ 'ਚ ਮੈਂ ਨਜ਼ਰ ਨਾ ਆਵੇ, ਕੋਈ ਮਰਦ ਕੋਈ ਮਸਤੂਰ ਕਿਸੇ ਗਲੀ ਮੋੜ ਚੌਕ 'ਚ ਮੈਂ ਨਜ਼ਰ ਨਾ ਆਵੇ। ਕਿਉਂ? ਅੱਜ ਮੇਰੀਆਂ ਧੀਆਂ ਦਾ ਮਾਹਮਲ ਆਵਣਾ, ਤੁਹਾਡੀਆਂ ਨਸਲਾਂ 'ਤੇ ਅੱਲਾ ਰਹਿਮ ਕਰੇ, ਤੁਹਾਡੀਆਂ ਹਵੇਲੀਆਂ 'ਤੇ ਮਾਲਕ ਰਹਿਮ ਕਰੇ, ਮਰਹੂਮ ਭਾਈ ਦੇ ਮਾਲਕ ਦਰਜਾਤ ਬੁਲੰਦ ਕਰੇ, ਡਾਕਟਰ ਸਾਹਿਬ ਨੂੰ ਮਾਲਕ ਸਬਰ ਅਤਾ ਕਰੇ, ਉਹਨਾਂ ਦੇ ਬੇਟਿਆਂ ਦੀ ਮਾਲਕ ਜ਼ਿੰਦਗੀ ਕਰੇ, ਤੁਹਾਡੇ ਮੇਰੇ ਮਰਹੂਮੀਨ ਦੁਨੀਆ ਫਾਨੀ ਛੋੜ ਗਏ, ਮਾਲਕ ਦਰਜਾਤ ਬੁਲੰਦ ਕਰੇ। ਨਿੱਤ ਦੀਆਂ ਦੁਆਵਾਂ ਦੇ ਬਾਅਦ ਅਗਲਾ ਜੁਮਲਾ ਗੁਜ਼ਾਰਿਸ਼ ਕਰਦਾ, ਅਮੀਰ ਅਲ ਮੁਹਮਨੀਨ ਇੰਜ ਧੀ ਦੇ ਮਾਮਲ ਦੀ ਮੁਹਾਰ ਆਪਣੇ ਯਦੁੱਲਾਲੇ ਹੱਥ ਨਾਲ ਨੱਪ ਕੇ ਇਹਨਾਂ ਲੰਗਾਵਾਂ ਨਾਲ ਅਲੀ ਨੇ ਧੀ ਦੇ ਮਾਮਲ ਨੂੰ ਡਿੱਠਾ, ਲਿਸਾਨ ਉਲਾਲੀ ਜ਼ਬਾਨ ਹਰਕਤ 'ਚ ਲਿਆ ਕੇ ਫਰਮਾਇੰਦੇ ਨੇ, ਬੇਟਾ ਮੈਂ ਹੁਜਤ ਖੁਦਾ ਹੋ ਕੇ ਆਦਾਂ, ਇੱਕ ਵਾਰੀ ਅਮਾਰੀ ਦਾ ਪਰਦਾ ਹਟਾ, ਕੂਫੇ ਦੇ ਬਾਜ਼ਾਰ ਵੇਖ, ਤੁਹਾਡੀਆਂ ਨਵਾਜ਼ਾਂ 'ਤੇ ਮਾਲਕ ਰਹਿਮ ਕਰੇ, ਤੁਹਾਡੀਆਂ ਹਵੇਲੀਆਂ 'ਤੇ ਮਾਲਕ ਰਹਿਮ ਕਰੇ, ਕੂਫੇ ਦੇ ਬਾਜ਼ਾਰ ਦੇਖ। ਤੁਸਾਂ ਇਤਨੇ ਅਰਸੇ ਦੇ ਬਾਅਦ ਮੇਰੇ ਕੋਲ ਸੁਣ ਕੇ ਕਹਿ ਹਾਏ ਕੀਤੀ, ਕਹਿ ਮਾਤਮ ਕੀਤਾ, ਕਹਿ ਚੁੱਪ ਗੁਜ਼ਾਰੀ, ਧੀਆਂ ਜਿਹੜੇ ਵੇਲੇ ਪਿਓ ਦੀ ਜ਼ਬਾਨ ਕਨੂੰ ਸੁਣਿਆ ਨਾ, ਜੋ ਬਾਬਾ ਅਲੀ ਪੈ ਫਰਮਾਇੰਦੇ ਨੇ, ਜੋ ਅਮਾਰੀ ਦਾ ਪਰਦਾ ਹਟਾ ਕੇ ਕੂਫੇ ਦੇ ਬਾਜ਼ਾਰ ਦੇਖੋ, ਚੀਖਾਂ ਨਿਕਲ ਗਈਆਂ ਅਮੀਰ ਦੀਆਂ ਧੀਆਂ ਦੀ, ਅਮੀਰ ਦੀਆਂ ਧੀਆਂ ਰੁਣੀਆਂ, ਜਿਹੜੇ ਵੇਲੇ ਅੱਕ ਆਜ਼ਾਦੀ ਰੁਣੇ ਨਾ, ਅਤੇ ਅਮੀਰ ਅਲ ਮੁਹਮਨੀਨ ਉੱਠ ਟੋਰੇ, ਮਹੱਲਿਆਂ ਦਾ ਸਹੀ ਆਜ਼ਾਦਾ ਤੁਹਾਡੇ ਦਾਦੇ ਤੁਹਾਡੀਆਂ ਦਾਦੀਆਂ ਤਾਰੋ ਕਰਾਵਣਾ ਸ਼ੁਰੂ ਕੀਤਾ, ਬੇਟਾ ਇਹ ਮਜੂਸੀਆਂ ਦਾ ਮਹੱਲ ਹੈ, ਧੀ ਰੁਨੀ ਇਹ ਈਸਾਈਆਂ ਦਾ ਮਹੱਲ ਹੈ, ਧੀ ਰੁਨੀ ਇਹ ਯਹੂਦੀਆਂ ਦਾ ਮਹੱਲ ਹੈ, ਮਹੱਲੇ ਆਉਂਦੇ ਰਹੇ, ਅਲੀ ਤਾਰਫ ਕਰਾਉਂਦੇ ਰਹੇ, ਧੀਆਂ ਵਹਿਣ ਕਰਕੇ ਰੋਣੀਆਂ ਰਹੀਆਂ, ਸੈਯਦਾਂ ਦੀ ਲਾਣ ਦੇ ਨੇੜੇ ਹੋ ਗਏ, ਤਾਂ ਮੈਂ ਹੱਥ ਜੋੜ ਕੇ ਹਰ ਆਜ਼ਾਦਾਰ ਦੀ ਮਿੰਨਤ ਕਰਦਾ, ਕੋ ਜੁਮਲਾ ਸਖਤ ਹੋਵੇ ਰਾਹ ਲੀਲਾ ਮਾਫ਼ ਕਰੇ, ਮਿੰਨ ਸਰਕਾਰੇ ਬਾਬੁਲ ਹਵਾਈ ਸ਼ਹਿਜ਼ਾਦ ਅਲੀ ਅਸਗਰ ਦੇ ਇਸ ਝੂਲੇ ਦੀ ਇੱਜ਼ਤ ਦੀ ਕਸਮ ਹੈ, ਸ਼ੀਆ ਸੁਨੀ ਸਦਾ ਤੋਂ ਮੋਮਨੀਨ, ਕੂਫੇ ਦਾ ਇੱਕ ਮੇਨ ਚੌਕ ਆਇਆ, ਅਲੀ ਜੇਡਾ ਦਲੇਰ ਆਈ ਜਣ ਪਿਆ, ਜੰਦੀ ਜਾਤ ਧੀ ਦੇ ਮਹਿਮਲ ਨੂੰ ਦੇਖ ਕੇ ਫਰਮਾਉਂਦੇ ਨੇ, ਬੇਟਾ ਇਹ ਕੂਫੇ ਦਾ ਮੇਨ ਚੌਕ ਹੈ, ਇੱਥੋਂ ਸਿੱਧਾ ਰਾਹ ਦਰਬਾਰ ਵਹਿੰਦਾ, ਬੇਟਾ ਇਸ ਚੌਕ ਨੂੰ ਗੌਰ ਨਾਲ ਸਿੰਝਾਣ ਲੈ, ਜਿਹੜੇ ਹਾਲਾਂ ਇਬਾਦਤ ਸ਼ਾਮਿਲ ਨਹੀਂ ਹੋ ਸਕੇ, ਜਿਹੜੇ ਵੇਲੇ ਬਾਬੇ ਆਖਿਆ ਨਾ ਇਸ ਚੌਕ ਨੂੰ ਸਿੰਝਾਣ ਗਏ, ਗਲੀਆਂ ਮਹੱਲਿਆਂ ਦਾ ਤਾਰਫ ਸੁਣਦੀ ਆਈ ਆਲੀਆ ਰੋਂਦੇ ਆਏ, ਮਗਰ ਇਹ ਜੁਮਲਾ ਸੁਣ ਕੇ ਆਲੀਆ ਦੇ ਸਬਰ ਦੇ ਬੰਦ ਟੁੱਟ ਗਏ, ਮੇਰੀ ਅੱਕ ਆਜ਼ਾਦੀ ਵਹਿਣ ਕਰਕੇ ਰੁਨੇ ਰੁਨੇ ਅਤੇ ਰੋ ਕੇ ਮੇਰੀ ਅੱਕ ਆਜ਼ਾਦੀ ਫਰਮਾਉਂਦੇ ਨੇ, ਬਾਬਾ ਇਹਨਾਂ ਮਹੱਲਿਆਂ ਦਾ ਗਲੀਆਂ ਦਾ ਚੌਕਾਂ ਦਾ ਤਾਰਫ ਕਰਾਵਣਾ ਹੀ, ਮੇਰੇ 17 ਭਰਾ ਜੋ ਤੁਹਾਡੇ ਨਾਲ ਹਨ, ਤੇਰੇ 17 ਪੁੱਤਰ ਜੋ ਤੁਹਾਡੇ ਨਾਲ ਹਨ, ਬਾਬਾ ਇਹਨਾਂ ਪੁੱਤਰਾਂ ਨੂੰ ਤਾਰਫ ਕਰਾ, ਮੈਂ ਤਾਂ ਤੇਰੀ ਪਰਦਾਦਾਰ ਦੀ ਹਾਂ, ਜਿਗਰ ਚਰੀਂਦਾ ਜਿਹੜੇ ਵੇਲੇ ਨਾ ਜੁਮਲਿਆਂ 'ਤੇ ਆਵਨਾ, ਮਿੰਬਰ ਦੀ ਅਜ਼ਮਤ ਦੀ ਕਸਮ, ਅਲੀ ਰੁਲਨੇ 'ਤੇ ਰੋ ਕੇ ਫਰਮਾਉਂਦੇ ਨੇ, ਬੇਟਾ ਜਾਣਦੇ ਤੂੰ ਸਮਝੀਓ, ਜਿਹੜੇ ਵੇਲੇ ਦਾ ਮੈਂ ਪਿਆਦਾਂ ਉਸ ਵੇਲੇ ਭਿਰਾਵਾਂ 'ਚੋਂ ਕੋਈ ਹਿੱਕ ਵੀ ਨਹੀਂ ਹੋਣਾ, ਨਾ ਮੈਂ ਹੋਵਣੇ ਨਾ ਭਿਰਾ ਹੋਵਣੇ ਨੇ ਜੀ, ਜਿਹੜੇ ਵੇਲੇ ਭਿਰਾਵਾਂ ਦੇ ਮਾਣ ਮੁੱਕ ਵੈਸਣ, ਅਤੇ ਜਿਹੜੇ ਵੇਲੇ ਵੱਧ ਤੇ ਕੂਫੇ ਆਵਣੇ, ਅਤੇ ਫਿਰ ਏਡਾ ਇੱਜ਼ਤ ਇਤਰਾਮ ਅਤੇ ਸੋਹਣਾ ਇਸਤਕਬਾਲ ਅਤੇ ਬਾਜ਼ਾਰ ਕੂਫੇ ਦੇ ਬੰਦ ਅਤੇ ਨਜ਼ਰ ਨਾ ਆਸਿਨ, ਹਰ ਪਾਸੇ ਬਾਗੀ ਬਾਗੀ ਦੀ ਹੁੱਲ ਹੋਵਣੀ, ਹੱਥ ਤੇਰੇ ਇੰਜ ਹੋਵਣੇ, ਬਾਬਾ ਅਲੀ ਧੀਨ ਪੇ ਦੱਸਦੇ ਨੇ, ਬੁਰਕਾ ਲੱਥੋ ਹੋਵਣੇ, ਬੇਪਲਾਣਾ ਉੱਠ ਹੋਣੇ, ਹਰ ਕੋਈ ਆਖਸੀ ਬਾਗੀ ਦੀਆਂ ਬਹਿਣਾ ਆ ਗਈਆਂ, ਪੱਥਰ ਮਾਰੋ ਬਾਗੀ ਦੀਆਂ ਬਹਿਣਾ ਆ ਗਈਆਂ, ਬਸ ਅਲੀ ਅਮੀਰ ਅਲ ਮੁਹਮਨੀਨ ਧੀਨ
ਇਹ ਗੱਲ ਕੀਤੀ ਕਿ ਇਹ ਸੁਣੀ ਸਾਡਾ ਤੋਂ ਮੁਮਨੀਨ ਮੇਰੀ ਆਕ ਆਜ਼ਾਦੀ ਇਸ ਅਕੂਫੇ ਦੀਆਂ ਮਸਤੂਰਾਤ ਨੂੰ ਕੁਰਾਨ ਦੀ ਤਲਾਵਤ ਕਰਦੇ ਹਨ, ਕੁਰਾਨ ਪੜ੍ਹਦੇ ਹਨ। ਇੱਕ ਦਿਨ ਮੇਰੀ ਆਕ ਆਜ਼ਾਦੀ ਕੁਰਾਨ ਦੀ ਤਲਾਵਤ ਕਰਦਿਆਂ ਰੁਕ ਗਏ ਅਤੇ ਫਰਮਾਇਆ ਕੁਰਾਨ ਬੰਦ ਕਰੋ, ਇੱਕ ਵਾਰੀ ਮੈਂ ਆਲੀਆ ਦਾ ਪੂਰਾ ਬਦਨ ਦੇਖੋ। ਇਸ ਦਾ ਮਕਸਦ ਇਹ ਆਲੀਆ ਦੇ ਕਦਮਾਂ 'ਤੇ ਨਿਗਾਹ ਕਰਦੀਆਂ ਹਨ, ਚਿਹਰਾ ਬੀਬੀ ਦਾ ਨਾਂ ਦੇਦੀਆਂ। ਹੁਕਮਨ ਮੇਰੀ ਆਕ ਆਜ਼ਾਦੀ ਨੇ ਆਪਣਾ ਪੂਰਾ ਬਦਨ ਦਿਖਾਇਆ, ਫਰਮਾਇਆ ਹੁਣ ਅੱਖੀ ਬੰਦ ਕਰੋ। ਮਾਫੀ ਦੇਵੇ, ਅੱਖੀ ਬੰਦ ਹੋਈਆਂ ਮੇਰੀ ਆਕ ਆਜ਼ਾਦੀ, ਫਰਮਾਇਆ ਹੁਣ ਅੱਖੀ ਖੋਲੋ ਤਾਂ ਮੈਨੂੰ ਦੇਖੋ। ਮੈਂ ਫਕਤ ਇਸ਼ਾਰਾ ਕਰਨਾ ਅਤੇ ਹੱਥ ਜੋੜ ਕੇ ਮਿੰਨਤ ਪਿਆ ਕਰਦਾ ਸੀ, ਯਾ ਸੁਣੀ ਸਦਾ ਤੋਂ ਮੋਮਨੀਨ, ਇਹ ਜਿਹੜੀਆਂ ਸ਼ਗਿਰਦਾਨ ਮੇਰੀ ਆਕ ਆਜ਼ਾਦੀ ਦੀ ਇੰਨਾ ਅੱਖ ਖੋਲੀ ਅਤੇ ਨਿਗਾਹ ਕੀਤੀ, ਆਲੀਆ ਦੀ ਹਾਲਤ ਕਿਹੜੀ ਆਈ? ਹੱਥ ਇੰਜ ਪੱਸੇ, ਗਰਦਨ ਚਾਦਰ ਲੱਥੀ ਹੋਈ, ਕਈ ਸ਼ਗਿਰਦਾਂ ਬੇਹੋਸ਼ ਹੋ ਗਈਆਂ, ਕਈਆਂ ਸੈਣ ਦੇ ਕਦਮਾਂ 'ਤੇ ਮੱਥੇ ਮਾਰ ਕੇ ਰੋ ਕੇ ਪੁੱਛਿਆ, ਹੈ ਸੈਣ ਇਹ ਹਾਲਤ ਕਿਉਂ ਬਣਾਈ ਨੇ? ਮੇਰੀ ਆਕ ਆਜ਼ਾਦੀ ਫਰਮਾਉਂਦੀ, ਇਸ ਹਾਲਤ ਨਾਲ ਤੁਹਾਨੂੰ ਇਸ ਵਾਸਤੇ ਵੇਖਾਇਆ, ਅਗਰ ਇਸ ਹੁਲੀਏ ਨਾਲ ਵਤ ਮੈਂ ਆਵਾਂ ਅਤੇ ਸਿੰਜਾਣ ਲਿਆ। ਬਸ ਵਕਤ ਗੁਜ਼ਰਿਆ, ਉਹ ਦੌਰ ਆਇਆ ਅਲੀ ਅਮੀਰ ਅਲ ਮੁਹਮਨੀਨ ਦੀ, ਆਲਮ ਗੈਰ ਬੁਲਮ ਧੀ ਇਸਾ ਬਾਜ਼ਾਰ 'ਚ ਆਈ। ਹਰ ਕਹਿ ਆਖਿਆ ਪੱਥਰ ਮਾਰੋ, ਬਾਗੀ ਦੀਆਂ ਬਹਿਣਾ ਆ ਗਈ। ਉਸ ਦਰਬਾਰ 'ਚ ਆਈਆਂ, ਕਰੀਬ ਤੇ ਹਿੱਕੋ ਵੈਣ ਕਰਦਾ ਜ਼ਿਆਦਾ ਪੜ ਗਿਆ, ਸਾਡਾ ਤੋਂ ਮੋਮਨੀਨ ਉਸ ਦਰਬਾਰ 'ਚ ਆਈਆਂ ਜਿੱਥੇ ਕੁੱਤਾ ਤਖ਼ਤ 'ਤੇ ਬੈਠੇ ਅਤੇ ਸ਼ਰਾਬ ਪੀ ਕੇ ਬੈਠਾ ਹੀ, ਹੱਦੇ ਨਿਗਾਹ ਤੱਕ ਮਜਮਾ। ਇਸ ਕਮੀਨੇ ਹੱਸ ਕੇ ਇੱਕ ਸਿਪਾਹੀ ਕਰੀਬ ਬੁਲਾ ਕੇ ਇਸ ਸਿਪਾਹੀ ਦੀ ਡਿਊਟੀ ਲਾਈਏ, ਐਲਾਨ ਕਰ ਮੇਰੀ ਤਰਫੋਂ ਮੈਂ ਵੱਡਾ ਖੁਸ਼ ਹਾਂ, ਮੈਂ ਵੱਡਾ ਮੁਤਮੈਨ ਹਾਂ, ਮੈਂ ਸਦਿਆ ਤੁਸਾਂ ਲੱਗੇ ਆਇਓ, ਇਹਨਾਂ ਨਾਕ ਹੱਕ ਮੈਂ ਵਕਤ ਆਦਾ ਖੜੇ, ਮੇਰੇ ਬੁਲਾਵਣ 'ਤੇ ਤੁਸਾਂ ਆਪਣੇ ਘਰ ਬਾਰ ਛੋੜ ਕੇ, ਕਾਰੋਬਾਰ ਛੋੜ ਕੇ ਲੱਗੇ ਆਇਓ। ਮੈਂ ਮੁਤਮੈਨ ਹਾਂ, ਅਗਰ ਭਰੇ ਦਰਬਾਰ 'ਚ, ਮੇਰੇ ਭਰੇ ਦਰਬਾਰ 'ਚ ਕੋਈ ਇੱਕ ਬੰਦਾ ਵੀ ਐਸਾ ਬੈਠਾ ਹੋਵੇ ਜਿਸ ਅਲੀ ਤੋਂ ਬਦਲਾ ਲੈਣਾ ਹੋਵੇ, ਮੇਰੇ ਦਰਬਾਰ 'ਚ ਔਲਾਦ ਅਲੀ ਕੈਦੀ ਹੋ ਕੇ ਆ ਗਈ ਹੈ, ਬਦਲਾ ਲੈ ਸਕਦਾ, ਮਰ ਗਿਆ ਹੋਵਾਂ ਤਾਂ ਜੁਮਲਾ ਨਾ ਖਾ। ਇਹ ਕੁੱਤਾ ਆਪਣੇ ਮਕਾਮ ਤੋਂ ਉੱਠਿਆ, ਇਹਦੇ ਹੱਥ 'ਚ ਤਾਜ਼ੀਆਨਾ ਹੀ ਤਾਜ਼ੀਆਨਾ ਲਹਿਰਾਂਦਾ, ਇਬਨੇ ਜ਼ਿਆਦ ਦੇ ਸੱਜੇ ਪਹਿਲੂ ਨਾਲ ਖਲੋ ਕੇ ਆਦੇ, ਮੈਂ ਅਲੀ ਤੋਂ ਬਦਲਾ ਨਹੀਂ ਲੈਣਾ, ਮੈਂ ਅਲੀ ਦੇ ਪੁੱਤਰ ਹੁਸੈਨ ਤੋਂ ਬਦਲਾ ਲੈਣਾ। ਇਹ ਬਗੈਰਤ ਆਦੇ ਹੁਸੈਨ ਤੋਂ ਕਿਹੜੀ ਗੱਲ ਦਾ ਬਦਲਾ ਲੈਣਾ? ਇਹ ਬਗੈਰਤ ਆਦੇ ਡਾ ਮੁਹਰਮ ਦੀ ਢਲਦੀ ਡੀਗਰ, ਹੁਸੈਨ ਦੀ ਕਲਾਮ ਮੈਂ ਕਤਾ ਕੀਤੀ, ਹੁਸੈਨ ਖੁਤਬਾ ਪੈ ਦਿੰਦੇ ਨਾਨੇ ਦੀ ਉਮਤ ਨੂੰ, ਮੈਂ ਹੁਸੈਨ ਦੀ ਗੱਲ ਕਤਾ ਕੀਤੀ ਹੈ। ਹੁਸੈਨ ਮੇਰੇ ਘੋੜੇ ਨੇ ਆਪਣੇ ਘੋੜੇ ਤੋਂ ਦੂਰ ਹਟਾਉਣ ਵਾਸਤੇ ਤਾਜ਼ੀਆਨਾ ਮੇਰੇ ਘੋੜੇ ਨੂੰ ਮਾਰਿਆ, ਜਿਹੜਾ ਅੱਧਾ ਮੇਰੇ ਘੋੜੇ ਦੀ ਕੰਨ 'ਤੇ ਲੱਗਾ, ਅੱਧਾ ਮੇਰੀ ਕੰਨ 'ਤੇ ਲੱਗਾ। ਇਸਾ ਗੱਲ ਦਾ ਬਦਲਾ ਮੈਂ ਹੁਸੈਨ ਤੋਂ ਲੈਣਾ ਹੈ। ਇਹ ਬਗੈਰ ਤਾਦੇ ਹੁਸੈਨ ਤੋਂ ਬਦਲਾ ਲੈਣਾ, ਯਾ ਕਰਬਲਾ ਲੈਵੇਂ ਆ, ਜਿੱਥੇ ਲੱਕਾਂ ਮਾਰਨ ਵਾਲੇ ਆਏ ਨੇ, ਕੱਲਾ ਮਰੀ ਬਣਾ ਲਾਈ, ਸ਼ਰਮ ਆਵੇ ਤਾਂ ਸਰ ਝੁਕਾ ਲੈਣਾ, ਜਿਹੜੇ ਪਿੰਨ ਸਕਦੇ ਹੋ ਕੋਸ਼ਿਸ਼ ਜ਼ਰੂਰ ਕਰ ਲਿਆ ਜੀ। ਸਾਡਾ ਤੋਂ ਮੋਮਨੀਨ, ਜਿਹੜੇ ਵੇਲੇ ਬਗੈਰਾ ਤਾਦਾ ਹੁਸੈਨ ਤੂੰ ਇਸ ਗੱਲ ਦਾ ਬਦਲਾ ਲੈਣਾ, ਜੋ ਹੁਸੈਨ ਦਾ ਤਾਜ਼ੀਆਨਾ ਮੇਰੀ ਕੰਨ 'ਤੇ ਲੱਗਾਈ, ਇਬਨੇ ਜ਼ਿਆਦ ਆਦੇ ਹੁਸੈਨ ਤੂੰ ਬਦਲਾ ਲੈਣਾ, ਯਾ ਕਰਬਲਾ ਲੈਵੇਂ ਆ, ਹੁਣ ਕਿਵੇਂ ਬਦਲਾ ਲੈਣਾ ਹੀ? ਹੁਸੈਨ ਦੇ ਪਰਦਾਦਾਰ ਕੈਦੀ ਹੋ ਕੇ ਮੇਰੇ ਦਰਬਾਰ 'ਚ ਆਏ ਨੇ, ਕੁੱਤਾ ਦੇ ਅਗਰ ਤੇਰੀ ਇਜਾਜ਼ਤ ਹੋਵੇ ਤੇਰੇ ਭਰੇ ਦਰਬਾਰ 'ਚ ਮੈਂ ਹੁਣ ਵੀ ਹੁਸੈਨ ਤੂੰ ਬਦਲਾ ਲੈ ਸਕਦਾ। ਅਜ਼ੀਜ਼ ਮੁਨੀਰ ਤੋਂ ਲੈ ਕੇ ਆਖਰੀ ਬੰਦੇ ਤੱਕ ਮੈਂ ਹੱਥ ਜੋੜੀ ਖਲਾਂ, ਮਿੰਨਤ ਪਿਆ ਕਰੇ ਨਾ ਜੁਮਲਾ ਸਖਤ ਹੋਵੇ, ਰਾਏ ਲੀਲਾ ਮਾਫ਼ ਕਰਿਆ, ਇਹ ਲਫ਼ਜ਼ ਲੁਕਾਵਾਂ ਲਾਂਤੀ ਬਣਨਾ, ਇਹ ਕੁੱਤਾ ਦੇ ਹੁਣ ਕਿਵੇਂ ਬਦਲਾ ਲੈਣਾ ਹੀ? ਕਮੀਨਾ ਇਸ਼ਾਰਾ ਕਰਕੇ ਆਦਾ ਤੇਰੇ ਤਖ਼ਤ ਦੀ ਤਲਵੀ ਪੌੜੀ 'ਤੇ ਤਸ਼ਤੇ,
ਤਜਤੇ ਰੁਮਾਲ, ਰੁਮਾਲ ਹਟਾ ਤਲੇ ਹੁਸੈਨ ਦਾ ਸਰ ਨਜ਼ਰ ਆ ਸੀ। ਆਕੇ ਤਾਂ ਮੈਂ ਹੁਸੈਨ ਦੇ ਸਰ ਤੂੰ ਬਦਲਾ ਲੈਵਾਂ, ਜਿਹੜੇ ਵੇਲੇ ਆਕੇ ਤਾਂ ਮੈਂ ਹੁਸੈਨ ਦੇ ਸਰ ਤੂੰ ਬਦਲਾ ਲੈਵਾਂ। ਸ਼ੀਆ ਸੁਣਨੀ ਸਲਾਹ ਤੋਂ ਮੋਨੀ ਨੇ ਕਮੀਨਾ ਤਾਂ ਮੇਰੀ ਇਜਾਜ਼ਤ ਲੈ ਲੈ ਬਦਲਾ, ਮੈਨੂੰ ਕੁਰਾਨ ਦੀ ਕਸਮ ਹੈ ਬਗੈਰਾ ਤਾਜ਼ੀ ਆਨਾ ਚਾਹ ਕੇ ਉਹਦੇ ਟੁਰੇ ਜਿਹੜੇ ਪਾਸੇ ਮਜ਼ਲੂਮ ਦਾ ਤਜ ਤੇ ਸਰ ਪਿਆ ਹਾਈ, ਜਿਹੜੇ ਭੈਣਾਂ ਦੇ ਬਿਰਾ ਬੈਠੋ ਜਿਨ੍ਹਾਂ ਦੇ ਮਜ਼ਹਬ 'ਚ ਮਾਤਮ ਜਾਏਦੇ ਹੱਥ ਪਿਆਰਾ ਨਾ ਕਰਿਆ ਹੈ, ਮੈਨੂੰ ਸਰਕਾਰੇ ਬਾਬੁਲ ਹਵਾਏ ਦੇ ਝੂਲੇ ਦੀ ਇੱਜ਼ਤ ਦੀ ਕਸਮ ਹੈ। ਉਸ ਵੇਲੇ ਅਲੀ ਦੀ ਧੀ ਘੜੀਆਂ 'ਚ ਤੜਫ ਗਈ ਹੈ, ਰੱਜ ਰੁਨੀ ਆਲੀਆ ਤੇ ਰੋ ਕੇ ਫਰਮੈਂਦੇ ਨੇ ਸਜਾਦ ਕੁਝ ਵਸ ਲੱਗਦੇ ਹੀ ਤੇ ਲਾ ਆਓ ਸਾਹਮਣੇ ਦੇਖ ਮੇਰਾ ਮਰੀਵਨ ਦੇ ਬਾਦ ਵਤ ਮਰੀਵਨ ਲਗਾਏ। ਉਸ ਵੇਲੇ ਸੈਯਦੋ ਸਾਜਦੀਨ ਦੀ ਆਵਾਜ਼ ਆਈ, ਉਹਦੇ ਨਵਨ ਮੈਂ ਹੁਸੈਨ ਦੀ ਪੱਗ ਦਾ ਵਾਰਿਸ, ਆ ਬਦਲਾ ਦੇ ਵਾਸਤੇ ਮੈਂ ਤਿਆਰ ਆਈ ਜਾਏ ਜਿਵੇਂ ਜੇਕ ਨੂੰ ਪਾਣੀ ਆਉਂਦਾ ਹੈ। ਕਰੀਬ ਆ ਕਹਿੰਦਾ ਤੇਰੇ ਬਾਬੇ ਮੇਰੀ ਕਣ ਤੇ ਤਾਜ਼ੀਆ ਨਾ ਮਾਰੀ ਆਈ, ਬਦਲਾ ਦੇ ਨਹੀਂ ਤੇ ਜਲਦੀ ਕਰ ਕਣ ਤੂੰ ਚੋਲਾ ਚਾ ਮੈਂ ਬਦਲਾ ਲਾਹਾਂ। ਸਜਾ ਜ਼ਮੀਨ ਤੇ ਬਹਿ ਕੇ ਫਰਮਾਂਦੇ ਬਾਕਰ ਮੇਰੀ ਕਣ ਤੂੰ ਚੋਲਾ ਚਾ, ਬਾਕਰ ਚੋਲਾ ਚਾਏ ਤਾਜ਼ੀਆ ਨਾ ਮਾਰਨ ਲੱਗਾ। ਸਜਾ ਦੀ ਕਣ ਡਿੱਠੀ ਏ ਜ਼ਮੀਨ ਤੇ ਤਾਜ਼ੀਆ ਨਾ ਸੜ ਗਿਆ ਦੇ ਇਬਨ ਜ਼ਿਆ ਤੇਰੇ ਤੇ ਖੁਦਾ ਦੀ ਲਾਨਤ ਹੋਵੇ। ਮੈਨੂੰ ਦੱਸ ਮੈਂ ਕਿਤੇ ਕੋਲੋਂ ਬਦਲਾ ਲੈਵਾਂ, ਮੈਂ ਸਜਾ ਦੀ ਕਣ ਤੇ ਕੋਈ ਜਾ ਖਾਲੀ ਨਜ਼ਰ, ਕਿਦਾਈ ਤਾਜ਼ੀਆਂ ਦੇ ਜ਼ਖਮ ਲੈ ਕਿਦਾਈ ਨੇਜ਼ਿਆਂ ਤੇ ਤਲਵਾਰਾਂ ਦੇ ਜ਼ਖਮ। ਅੱਲਾਹ ਲਾਹਨਤੁਲਾਹ ਅਲੈ